مرشد منو بچلائی ہوں نفی اسبات دا پانی ملیا ہر رگ بچ ہر جائی ہوں اندر بوٹی شور مچایا اندر بوٹی شور مچایا اوٹا پھلن پر آئی ہوں جیوے مرشد کامل باہوں چپتی عالم سارا ہوں پڑھو درود نبی سرور تے پڑھو درود نبی سرور تے جس بائیت بسارا ہوں میں قربان تینا تو بہو جنا ملیا نبی سہارا ہوں حسین سے مر گئے ہوں جے کر من دے بیت رسولی جے کر من دے بیت رسولی پانی جو بد کر دے ہوں صادق دین تینا دے بہو جو سر قربانی کر دے ہوں محمد علی ویارا وچار کرا رمضان پنام سرکار میں اپنے دیس تے انہاں جو شیلے تے نا سمجھ جواناں نال گل کرن لگا جڑے تیش وچ آ کے کسے انسان نو قتل کر دیندے نے تے بالکل نہیں سوچدے کہ مرن والے تو بعد مارن والے دا گھر وی تباہ ہون تو نہیں بچدا ایک گھڑی دی پل ایک طویل مقدمے نو جنم دیندی ہے تے پھر اوہی قتل تے ایک مقدمہ پوچھنا تک چلتا ہے تے کئی قتل تے کئی مقدمے دا سبب بن کے اچھے خاطر خاندانا نو توے دا فقیر بنا جاندا ہے اللہ کرے میرے وطن دے جو شیلے جوان قاتل نہ بنن ملک تے قوم دی حفاظت کرن والے سپاہی بنن اس فلم وچ میں تواڈے سامنے ایک کیسے طرح دے قتل تے مقدمے دی کہانی پیش کر رہے ہیں بھائی رحمت اج تے تاریخ پی گئی ہے تے اگلی پیشی تے حاکو نے گواہی دے دینی کہن دینا کہن دینا میں قانونی بندہ جتیاں کس گئی نے کچہریاں چاہدیاں جاندیاں میں تے ماراں گا قانون دی مار بھائی قانونی میں کہنا وا حاکو دا ترلا منت کر لئیے جٹ پرا ہے تے من جائے گا بھائی دارے نے حاکو دے نوکر نوں ہی ماریا ہے نا کہ او دا گٹ لا گیا ہے کہن دینا کہن دینا کدے ترلیا منتا نال وی گواہ بندے نے اوے تیرا کچہری وچ پہلا پھیرا تے میں زندگی دی پہلی داڑھی کچہری جان کے منائی ہے ساری دنیا دے وکیل انہاں قانون نہیں جان دے جنہاں قانون میں بوجھ وچ پائی پھرنا چلو تسی بخشی خانے چل کے دارے نال ملاقات کرو تے میں چوہدری حاکم اوے چوہدری حاکم کی ہویا حاکم نال گل کر کے تے ہنے اپڑ پینا بھائی ساڈا بھائی رحمت بڑا وڈا قانونی ہے مقدمے بازی دیا گلاں تے کوئی ایلے کولو پوچھے اوے میرے کولو پوچھے چوہدری آتما میں کچہریاں دے پھیرے مار مار کے نا دیاں مربیاں دی ملکیت تو نہا تو بیٹھا تینوں تے کچہری والی سارا ہی چوتھا پھیرا ہے میں انہیں پھیرے کچہریاں دے لائے نے جو ایک پھیرا دے آدھا نہیں لا سکیا تاہی آج تھوڑی بے کوارا لگا کرنا میرے دے خیر نال دو بال بھی ہے نے کیوں مقدمے چ بڑ کے چنگے پلے زمیندار دے بالاں نوں بے زمینہ کر کے تے کارخانے چ نوکر کرانے او بھائیا
ਮੈਨੂੰ ਇਹਨਾਂ ਅਧਿਕਾਰੀਆਂ ਨੂੰ ਟੱਪ ਕੇ ਸਿਸ਼ਰ ਕੋਰਟ ਹਾਈ ਕੋਰਟ ਤੇ ਉਸ ਤੋਂ ਕਿਤੇ ਵੱਡੀ ਕੋਰਟ 'ਚ ਵੀ ਜਾਣਾ ਪਿਆ ਨਾ ਉਹ ਤਾਂ ਮੈਂ ਦੁਆਰੀ ਦੇ ਦੋ ਕੋਈ ਨੂੰ ਗੱਲਾਂ ਓਏ ਬੇਫਜ਼ੂਲ ਬੰਦਿਆ ਹਾਲੀ ਤੇ ਤੇਰਾ ਨੌਕਰੀ ਮਾਰਿਆ ਗਿਆ ਯਾਰ ਉਸ ਵੇਲੇ ਤੋਂ ਜਦੋਂ ਤੈਨੂੰ ਪੈਣੀ ਹੈ ਕਾਨੂੰਨ ਦੀ ਮਾਰ ਇਹ ਮਾਰ ਜਨਾਬ ਦੀ ਮਾਰ ਨਾਲੋਂ ਵੀ ਵੱਡੀ ਹੁੰਦੀ ਆ ਮੈਂ ਜੇ ਇਹੋ ਜਿਹੇ ਗੈਰਤਮੰਦ ਨੌਕਰ ਦੀ ਗਵਾਹੀ ਨਾ ਦਿੱਤੀ ਤੇ ਸਾਡੇ ਵਰਗੇ ਜ਼ਿੰਮੇਦਾਰਾਂ ਕੋਲ ਕੋਈ ਬਗਾਤੀ ਆ ਕੇ ਨੌਕਰੀ ਨਹੀਂ ਕਰੇਗਾ ਕਰੀਮ ਬੀਬੀ ਤੂੰ ਇਹਨੂੰ ਕੁਛ ਸਮਝਾ ਤੇਰੇ ਤੇ ਸਿਰ ਦਾ ਸਾਈ ਕਤਲ ਹੋ ਗਿਆ ਤੂੰ ਗੱਲ ਨਹੀਂ ਵੀ ਕਰਦੀ ਇਹਦੀ ਤਾਂ ਕਿਹੜੀ ਮੱਖੀ ਪਾੜ ਦਿੱਤੀ ਐਵੇਂ ਬਾਂ ਬਾਂ ਪਿਆ ਕਰਦਾ ਗੱਲ ਸੁਣਾ ਤੂੰ ਮੈਂ ਕਾਨੂੰਨੀ ਬੰਦਾ ਮੈਂ ਦਫਾ ਤੇ ਦਫਾ ਲਾ ਦੇਊਂਗਾ ਲੈ ਮੈਂ ਤੁਰਿਆ ਜਾਂਦਾ ਹੂੰ ਤੇ ਮਾਰਾਂਗਾ ਕਾਨੂੰਨ ਦੀ ਮਾਰ ਮੈਂ ਤੇ ਕਹਿੰਦੀ ਹਾਂ ਚੌਧਰੀ ਜੀ ਇਹ ਭਾਰੀਆ ਪਾਰਟੀ ਬੜੇ ਲੁੱਚੇ ਬੰਦੇ ਨੇ ਇਹਨਾਂ ਨੂੰ ਮੱਥਾ ਨਾ ਹੀ ਲਾਓ ਤੇ ਚੰਗਾ ਕੀ ਗੱਲ ਸਹੀ ਕਰਨੀ ਹੈ ਕਰੀਮ ਬੀਬੀ ਇਹਨਾਂ ਦਾ ਲੁਚਪੁਣਾ ਡੱਕਦਾ ਡੱਕਦਾ ਹੀ ਤੇ ਤੇਰਾ ਖਾਵਨ ਤੇ ਸਾਡਾ ਭਰਾਵਾਂ ਵਰਗਾ ਮੁਲਾਜ਼ਮ ਇਹਨਾਂ ਬਦਮਾਸ਼ਾਂ ਦੇ ਹੱਥੋਂ ਕਤਲ ਹੋ ਗਿਆ ਤੇ ਜੇ ਅੱਜ ਇਹਨਾਂ ਬਦਮਾਸ਼ਾਂ ਨੂੰ ਅਸਾਂ ਕਾਨੂੰਨ ਦੇ ਹੱਥੋਂ ਲੱਤ ਨਾ ਪਾਈ ਇਹਨਾਂ ਬਦਮਾਸ਼ੀ ਵੀ ਨਹੀਂ ਛੱਡਣੀ ਤੇ ਕਿਤੇ ਸ਼ਰੀਫ ਆਦਮੀ ਨੂੰ ਪਿੰਡ ਚ ਸੁੱਕਦਾ ਥਾਂ ਵੀ ਨਹੀਂ ਲੱਗ ਗਿਆ ਕਹਿੰਦਾ ਤੂੰ ਇੱਥੇ ਆਇਆ ਕਿਉਂ ਇਹਨਾਂ ਨਾ ਤੁਸੀਂ ਇੰਨੇ ਬੰਦੇ ਬਾਹਰ ਹੋ ਕੇ ਮੇਰੀ ਜ਼ਮਾਨਤ ਨਹੀਂ ਕਰਾ ਸਕੇ ਗੱਲ ਇਹ ਦਾਰਿਆ ਹਾਕੂ ਸਾਡੀ ਮੰਨਦਾ ਨਹੀਂ ਪਿਆ ਉਹ ਮੰਨਦਾ ਨਹੀਂ ਤੇ ਫਿਰ ਉਹਦੇ ਸੱਤ ਨੂੰ ਪਾ ਦੇ ਪਤਾ ਹੀ ਨਾ ਹਾਕੂ ਦਾ ਨੌਕਰ ਵੀ ਉਹੀ ਕਹਿੰਦਾ ਸੀ ਕਿ ਮੈਂ ਇੱਥੇ ਕਹਿਮੂ ਦੀ ਬਦਮਾਸ਼ੀ ਨਹੀਂ ਚੱਲਣ ਦੇਣੀ ਪਾਗਲਾ ਵਾਂਗੂ ਬੇਕਾਨੂੰਨੀਆਂ ਗੱਲਾਂ ਪੈ ਕਰਦੇ ਹੋ ਇੱਕ ਗਵਾਹ ਦੀ ਗੱਲ ਉਹ ਸੌ ਬੰਦਾ ਗਵਾਹ ਪੈ ਬਣਾਉਂਦੇ ਹੋ ਤੂੰ ਬੇਭਰਮ ਹੋ ਜਾਓ ਦਾਰਿਆ ਮੈਂ ਤੇ ਮਾਰਾਂਗਾ ਕਾਨੂੰਨ ਦੀ ਮਾਰ ਉਹ ਬੇਭਰਮ ਕੀ ਹੋ ਰਿਹਾ ਭਾਈਆ ਤੂੰ ਇੱਥੇ ਆਖਿਆ ਸੀ ਜੇ ਪਿੰਡ ਚ ਤਾਰ ਬਣਾਉਣਾ ਚਾਹੁੰਦੇ ਹੋ ਤੇ ਹੱਕ ਦਾ ਨੌਕਰ ਮਾਝੂ ਮਾਰਦੇ ਹੋ ਮੈਂ ਬੜਾ ਵੱਡਾ ਮੁਕੱਦਮੇ ਬਾਜ਼ ਹਾਂ ਬਚਾਵਾਂਗਾ ਤੈਨੂੰ ਓਏ ਕੀ ਮੱਤ ਮਾਰੀ ਗਈ ਹੈ ਤੇਰੀ ਨਾਲ ਮੈਨੂੰ ਵੀ ਟਾਂਕਣ ਲੱਗ ਪਏ ਉਹ ਮੈਂ ਹਾਂ ਕਾਨੂੰਨਾਂ ਦਾ ਗੁੱਸਲਾ ਬਈ ਦੇਖਦੇ ਸਹੀ ਮੈਂ ਕਰਨਾ ਕੀ ਆ ਉਹ ਮੈਂ ਤੇ ਮਾਰਾਂਗਾ ਕਾਨੂੰਨ ਦੀ ਮਾਰ ਫਿਰ ਤੂੰ ਕਾਨੂੰਨ ਦੀ ਬਾਹਰ ਮਾਰ ਦੇ ਭੱਜਿਆ ਕਾਨੂੰਨੀ ਜੇ ਮੈਂ ਬਚ ਕੇ ਆ ਗਿਆ ਨਾ ਤੇ ਮੈਂ ਤੈਨੂੰ ਤੇ ਲਾਲੇ ਨੂੰ ਨਹੀਂ ਛੱਡਣਾ ਕਹਿੰਦੀ ਨਾ ਕਹਿੰਦੀ ਨਾ ਓਏ ਤੇ ਮਾਰਨ ਲੱਗ ਪਏ ਸਾਨੂੰ ਹੱਥਾਂ ਦੀ ਮਾਰ ਇਹ ਹੱਥਾਂ ਮਾਰ ਨਹੀਂ ਹੈ ਕਾਨੂੰਨ ਦੀ ਮਾਰ ਆ ਕੁਝ ਸੋਚੀਏ ਚੱਲ ਕੇ ਆ ਜਾ ਚੌਧਰੀ ਨੂੰ ਕਿੰਨੀ ਵਾਰੀ ਆਖਿਆ ਕਰੀ ਦਿੱਤੀ ਕਿ ਦੁਸ਼ਮਣ ਨੂੰ ਕਦੇ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਦੇ ਹੱਥ ਫਿਰ ਬੰਦੂਕ ਛੱਡ ਕੇ ਖੂਹ ਤੇ ਜਾ ਸਕਦਾ ਚੌਧਰਾਣੀ ਜੀ ਆਹ ਬੰਦੂਕ ਉਹਨਾਂ ਨੂੰ ਜ਼ਰੂਰ ਦਿਆ ਉਸ ਮੁਕੱਦਮੇ ਬਾਅਦ ਨੇ ਅੱਜ ਦਿਨੇ ਕਚਹਿਰੀ ਵਿੱਚ ਬੜੀਆਂ ਦਿਲ ਹਲਾ ਦੇਣ ਵਾਲੀਆਂ ਗੱਲਾਂ ਕੀਤੀਆਂ ਸਨ ਇਨਸ਼ਾਅੱਲਾ ਖੈਰ ਹੋਵੇ ਛੋਟੇ ਨੂੰ ਤਾਂ ਮੈਂ ਸੁਆਈ ਲਵਾਂਗੀ ਤੇ ਵੱਡੇ ਨੂੰ ਤੁਸੀਂ ਨਾਲ ਹੀ ਲੈ ਜਾਓ ਇਹ ਮੁੰਡਾ ਕੋਈ ਮੈਂ ਚੁੱਪ ਨਹੀਂ ਕਰਦਾ ਕਰੀਮ ਬੀਬੀ ਤੇਰਾ ਮੁੰਡਾ ਸ਼ੇਰ ਮੁਹੰਮਦ ਦੁਖਤੀਨ ਤੋਂ ਬਗੈਰ ਹੀ ਸੋਵੇ ਚੌਧਰਾਣੀ ਜੀ ਨੌਕਰਾਣੀ ਦਾ ਪੁੱਤਰ ਹੈ ਕੀ ਹੋਇਆ ਜੇ ਦੁੱਧ ਪੀਤੀਆਂ ਬਗੈਰ ਹੀ ਸੋ ਗਿਆ ਕਰੀਮ ਬੀਬੀ ਆਪਣੇ ਪੁੱਤਰ ਨੂੰ ਵੀ ਮੇਰੇ ਬੱਚਿਆਂ ਨੂੰ ਦੁੱਧ ਪਿਆ ਕੇ ਸੁਣਾਇਆ ਕਰੋ ਇਹ ਬੜੇ ਵੱਡੇ ਪਿਓ ਦਾ ਪੁੱਤਰ ਹੈ ਇਹਦੇ ਪਿਓ ਨੇ ਇਸ ਪਿੰਡ ਵਿੱਚ ਬਦਮਾਸ਼ੀ ਨਹੀਂ ਸੀ ਚੱਲਣ ਦਿੱਤੀ ਜਾਨ ਦੇ ਦਿੱਤੀ ਸੀ ਇਹ ਸਾਡੀ ਔਲਾਦ ਮੈਨੂੰ ਕੱਟ ਨਹੀਂ ਮੇਰੀ ਤੇ ਦੁਆ ਹੈ ਅੱਲਾ ਕਰੇ ਚੰਗੇ ਮਾਲਕ ਤੇ ਕੁਰਬਾਨ ਹੋਣ ਵਾਲਾ ਨੌਕਰ ਬਣੇ ਤੁਹਾਡੇ ਮਾਲਕ ਤੋਂ ਤੇ ਉਹ ਨਹੀਂ ਸੀ ਕਰਿਆ ਜਿਹਨੇ ਇਸ ਜੱਟ ਦੇ ਝੂਠੇ ਟੁੱਕਰ ਖਾਦੇ ਹੋਏ ਸਨ ਤੇ ਮੈਨੂੰ ਤੁਹਾਡੇ ਵੱਲ ਆਉਣ ਵਾਲੀ ਮੌਤ ਦੇ ਕੀ ਕਰਨਾ ਚਾਹੋ ਓਏ ਅਸੀਂ ਕਹਿੰਦੇ ਹਾਂ ਸਾਡੇ ਭਰਾ ਦੀ ਗਵਾਹੀ ਵੱਲੋਂ ਇਸ ਤਰ੍ਹਾਂ ਬਹਿ ਜਾਓ ਜਿਸ ਤਰ੍ਹਾਂ ਇਸ ਮੰਜੀ ਥੱਲੇ ਕਿੱਥੇ ਬਹਿ ਗਿਆ ਹੋਇਆ ਨਹੀਂ ਤਾਂ ਅਸੀਂ ਸਾਹ ਮਾਰ ਜਾਂਗੇ ਤੇਰੇ ਓਏ ਮੇਰੇ ਸੁੱਤੇ ਹੋਏ ਤੇ ਤੁਸੀਂ ਸਾਹ ਨਹੀਂ ਮਾਰ ਸਕੇ ਤੇ ਹੁਣ ਮੈਂ ਜਾਗ ਪਿਆ ਜੇ ਇਹ ਸੱਚ ਸੱਚ ਦੀ ਗਵਾਹੀ ਦੇਣ ਲਈ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੋ ਜਾਏਗਾ ਤੁਸੀਂ ਮੇਰੇ ਸਾਹਮਣੇ ਮਾਰ ਫੜ ਕੇ ਖਲੋਗੇ ਹੋ ਹਾਕਮਾ ਉਹ ਹਾਕਮਾ ਅਜੇ ਨਹੀਂ ਦੇਣਾ ਜੀ ਬਹਿ ਜਾ ਮੈਂ ਤੈਨੂੰ ਕਾਨੂੰਨੀ ਗੱਲ ਸਮਝਾ ਰਿਹਾ ਤੂੰ ਤੇ ਮੌਜੂਦ ਗਵਾਹੀ ਦੇਣ ਤੁਰ ਪਿਆ ਤਾ ਨਾ ਤੇਰੀ ਗਵਾਹੀ ਦੇਣ ਕਿਸੇ ਨਹੀਂ ਤੁਰਨਾ ਓਏ ਕਾਨੂੰਨੀਆਂ ਜੇ ਯਾਦ ਨਹੀਂ ਤੇ ਮੇਰੇ ਦੋ ਪੁੱਤਰ ਹੀ ਹੈ ਜੇ ਮੈਂ ਮਾਰਿਆ ਗਿਆ ਤੇ ਉਹ ਤੁਰ ਕੇ ਮੇਰਾ ਬਦਲਾ ਲੈ ਆਉਣਗੇ ਓਏ ਅਸੀਂ ਤੈਨੂੰ ਤੁਰਨ ਜੋਗਾ ਤੇ ਉਹਨਾਂ ਨੂੰ ਆਉਣ ਜੋਗਾ ਛੱਡਣਾ ਹੀ ਨਹੀਂ ਓਏ ਪਾਈਆ ਹੁਣ ਉਹਨਾਂ ਨੂੰ ਮੁਕਾਈਏ ਜਿਨ੍ਹਾਂ ਨੇ ਤੁਰ ਕੇ ਸਾਡੇ ਕੋਲੋਂ ਬਦਲਾ ਲੈਣਾ ਹੋਣਾ ਕਹਿੰਦੀ ਨਾ ਬੜੀ ਕਾਢ ਕੱਢੀ ਆ ਇਹਦੇ ਪੁੱਤਾਂ ਨੇ ਜਵਾਨ ਹੋ ਕੇ ਬਦਲਾ ਲੈਣ ਜ਼ਰੂਰ ਆਉਣਾ ਕਾਨੂੰਨ ਦੀ ਮਾਰ ਤੇ ਇਹਨਾਂ ਨੇ ਖਾਧੀ ਨਹੀਂ ਆ ਇਹਨਾਂ ਨੂੰ ਹੱਥੀ ਮਾਰ ਲੈਂਦੇ ਆ ਗਵਾਹੀ ਦੇਣ ਦਾ ਸੀ ਦੇ ਘੜੀ ਸਾਹ ਦੱਸ ਲਈ ਚੌਧਰੀਆ
دشمن حالی دور نہیں گئے ہونے اونا دن مار دی خبر سن کے ساتھ اوڑی سارا اے میلا دشمنہ نا پچھا کرن دا میں گل کھولا میں گل کر ہاتھ ماں جدر مو کر کے تو گولی چلان لگی سن دارا اونا کو نا بدلا میرے پترہ نے لینا نا میرے پترہ دے بشے چاہوں گا دارا اونا دا حق نہ کوئی اے وعدہ میں دشمنا نے میرے سے دسائی مارے میرے دے پھر نہ لیتے جسا بند آ رہا تم اے زیجنا چھدی کہ دشمن اے پہلے نے کہ انہا میرا نشان نہیں چھدیا چودری آخو دارا میرے پتر بچا رہا انہوں واسطہ ہی میری موت دا پچھڑا کری ہوں اے سمجھ لائے میرے دونوں پتر میری جند تے جان دے میری جند تے جان دے حفاظت کر دارا تینوں اے میری آخری نصیحت ہے چودھری میں قسم کھانی ہے تیری جند جان اگے تن بن کے کھلو جاواں گی امی دیر پاسے نہیں ہوں گی جنی دیر تک تیرے قاتلے دے سر اجدے اسے نہ ہو جان چودھری صاحب تاسما اپنے حاکم چودھری نو سامل آج تو ساری نوکری تیری جن جان دی حفاظت بن گئی پتا نہیں جند کیوں پی کر دی کدھر دشمنوں میں واری مچل گیا ہو گئے ہویا ہو ٹائم دی نا آج دی رات دے بعد اس گھر وچ کوئی دیوا نگاہ نشان مٹا دیاں گے انہاں دا بڑیاں گواہیاں دیندے سن آہو بھائیا ایک قبر نال سانوں بھی ٹھنڈ نہیں سی پینی جے کھبے دو چھوٹیاں قبراں بھی بنیاں چڑھدیاں نے چوتھی جی اس بوریے کتھے نے پائیا جنہاں نوں اسیں قتل کرن آئے او بھاگی دا ارے دیکھتی مو دا بہالے چودھری ہاں اپنے پتر نوں بچا لے یا مالک دے پتر نوں وے اس بولیے اندر ہون گے Thank you.
अपने छुट गए सारे मां अज दे छिड़े कदी मिलन गे अज दे छिड़े कदी मिलन गे जान रब रहमान एक टैणी दे दो फुल खजरे एक जिंदे एक जान उन पामे फाई भी लग जाते चौधरी कहती ना ساڈے یار دارے نو کوئی فرم نہیں سی کہن دی نا کہن دی نا وہ میں بھائی لگن دیندا تھا میں قانوناں دا گتھلا آرام نال 20 ورے سزا کرا دتی ماری ایک نا قانون دی مار 20 ورے تے گل ہی کوئی نہیں بھائیا انہاں کاریاں مچھاں دے وال چٹے ہوئے نے تے اساں باہر ہونا بڑا چوہدری گل ہی کا کردا پتہ کی گل میں سوچنا پیا داریا جدو اس جیل دی چھت تھلیو تو سر باہر کڈنا دشمن والے سر بھی ساڈے سر جدے اچے ہو جانے نے اے تے ہور بھی چنگی گل ہے لالا ساڈے آن تک دشمن جوان ہو جان گے تے ہم نے سامنے آن دا مزہ تے آئے گا دن مرن والے دی سیدھا نشانی ہے چھتی چھتی ہے دن علی نال سر اچا کڈ گئے ਨੇ ਮੇਰੀਆਂ ਉਡੀਕਾਂ ਤੇ ਉਸ ਦਿਨ ਤੱਕ ਰਹਿਣਗੀਆਂ ਬੇਦਮੇ ਜਿਸ ਦਿਨ ਤੱਕ ਮਾਲਕਾਂ ਦੀ ਮੈਂ ਇਹ ਅਮਾਨਤ ਉਹਨਾਂ ਦੇ ਹਵਾਲੇ ਨਹੀਂ ਕਰ ਦਿੰਦੀ ਤੂੰ ਮੈਨੂੰ ਆਪਣੇ ਮਕਾਨ 'ਚ ਰਹਿਣ ਦੀ ਇਜਾਜ਼ਤ ਦੇ ਕੇ ਮੇਰੇ ਤੇ ਬੜਾ ਹੀ ਵੱਡਾ ਅਹਿਸਾਨ ਕੀਤਾ ਅੱਲਾਹ ਕਰੇ ਮਾਲਕਾਂ ਦੀ ਇਹ ਅਮਾਨਤ ਗੈਰੀਆਂ ਦੀ ਅੱਖ ਵੀ ਨਾ ਦੇਖੇ ਤੂੰ ਜਿਸ ਪਿੰਡ ਵਿੱਚ ਆ ਗਈ ਏ ਦੁਸ਼ਮਣਾਂ ਨੂੰ ਇਹਦਾ ਖਿਆਲ ਹੀ ਨਹੀਂ ਆ ਸਕਦਾ ਬਾਕੀ ਰਹੀ ਮਕਾਨ ਵਾਲੀ ਗੱਲ ਮੇਰਾ ਮਕਾਨ ਖਾਲੀ ਸੀ ਮੈਂ ਤੈਨੂੰ ਦੇ ਦਿੱਤਾ ਤੂੰ ਬੇਫਿਕਰ ਹੋ ਕੇ ਜਾ ਤਾਂਗਾ ਬਾਹਰ ਤਿਆਰ ਖਲੋਤਾ ਹੈ ਆਪਣੇ ਜਿਗਰ ਦੇ ਟੁਕੜੇ ਨੂੰ ਆਪਣੇ ਨਾਲ ਲੈ ਕੇ ਆਊ ਅੱਲਾ ਤੇਰਾ ਭਲਾ ਕਰੇਗੀ ਬੇਬੀ ਬੱਚੇ ਦਾ ਖਿਆਲ ਰੱਖੀ ਕਹਿੰਦੀ ਨਾ ਕਹਿੰਦੀ ਨਾ ਜਦੋਂ ਵੀ ਤੇਰੇ ਕੋਲ ਸਾਡੀ ਭਰਜਾਈ ਹੋਈ ਹੈ ਨਾ ਤੇਰਾ ਪੁੱਤਰ ਫੱਜੂ ਬੜਾ ਉਦਾਸ ਰਹਿੰਦਾ ਸੀ ਤੇ ਜਦੋਂ ਦਾ ਕਰੀਮੋ ਦਾ ਮੁੰਡਾ ਆਇਆ ਤੇਰੇ ਪੁੱਤਰ ਦਾ ਵੀ ਜੀ ਲੱਗ ਗਿਆ ਜਰਾ ਨੇ ਇਸ ਗੱਲ ਦੀ ਕਿ ਕਰੀਮੋ ਦਾ ਮੁੰਡਾ ਆਪਣੇ ਜੰਮਣ ਵਾਲੇ ਨੂੰ ਕਈ ਭੁੱਲ ਗਿਆ ਮੈਂ ਤੇ ਇਹਨੂੰ ਤਾਂ ਆਪਣੇ ਘਰ ਰੱਖ ਲਿਆ ਸੀ ਭਾਈਆ ਰਹਿਮਤਾ ਭਾਈ ਕਰੀਮ ਬੀਬੀ ਇਹਨੂੰ ਲੈਣ ਜ਼ਰੂਰ ਆਵੇਗੀ ਤੇ ਜਿਸ ਦਿਨ ਉਹ ਇਹਨੂੰ ਲੈਣ ਆਵੇਗੀ ਅਸੀਂ ਉਹਦੇ ਪਿੱਛੇ ਪਿੱਛੇ ਹਾਕੂ ਦੇ ਆਖਰੀ ਨਿਸ਼ਾਨਾ ਤੱਕ ਅੱਪੜ ਜਾਵਾਂਗੇ ਤੇ ਉੱਥੇ ਪਹੁੰਚ ਕੇ ਨਿਸ਼ਾਨ ਮਿਟਾਣੇ ਕੋਈ ਔਖੀ ਗੱਲ ਨਹੀਂ ਫਿਰ ਮੈਂ ਵੀ ਤੁਹਾਨੂੰ ਮਾਲਕਾ ਦੀ ਅਮਾਨਤ ਤੱਕ ਨਹੀਂ ਪਹੁੰਚਣ ਦਿਆਂਗੀ ਨਹੀਂ ਛੱਡੋ ਆਪਣੀ ਅਮਾਨਤ ਨੇ ਅੱਲਾ ਦੇ ਸਪੁਰਦ ਕਰ ਦੀ ਆ ਇਹ ਅਮਾਨਤ ਮੈਂ ਉਦੋਂ ਹੀ ਲੈਣ ਆਵਾਂਗੀ ਜਦੋਂ ਮਾਲਕਾਂ ਦੀ ਜੋੜੀ ਮਿਲਾ ਦੇਗੀ ਭਾਈਆ ਰਹਿਮਤਾ ਜੇ ਕਰੀਮੂ ਆਪਣੇ ਮੁੰਡੇ ਨੂੰ ਲੈਣ ਨਾ ਆਈ ਤੇ ਇਹ ਗੱਲ ਯਾਦ ਰੱਖ ਇਹ ਵੀ ਸੱਪ ਦਾ ਪੁੱਤਰ ਹੈ ਇਹਨੂੰ ਪਾਲਣਾ ਨਹੀਂ ਨਿਆਣੇ ਕਹਿੰਦੇ ਨੇ ਗਰਮ ਲੋਹਾ ਤੇ ਨਿਆਣਾ ਬਾਲ ਜੋ ਬਣਾਓ ਬਣ ਜਾਂਦਾ ਅਸੀਂ ਇਹਨੂੰ ਬਣਾਵਾਂਗੇ ਦੁਸ਼ਮਣ ਆਪਣੇ ਬੈਰੀਆਂ ਦਾ ਇਹ ਉਹਨਾਂ ਨੂੰ ਮਾਰੇਗਾ ਹੱਥਾਂ ਦੀ ਮਾਰ ਤੇ ਅਸੀਂ ਮਾਰਾਂਗੇ ਕਾਨੂੰਨ ਦੀ ਮਾਰ ਆ ਮੈਂ ਤੈਨੂੰ ਦੱਸਣਾ ਸਾ ਇਸ ਮੁੰਡੇ ਨੂੰ ਕਿਹੜੇ ਮਸਾਲੇ ਤੇ ਲਾਇਆ ਆ ਮੈਂ ਪਰਛਾਵੇਂ ਥੱਲੇ ਜ਼ਿੰਦਾ ਰਹਿਣ ਦੀ ਜਾਂਚ ਸਿਖਾ ਰਿਹਾ ਵਾਂ ਅੱਲਾ ਦੀ ਵਾਹ ਅੱਲਾ ਦੀ ਪਾਈਆ ਅੱਲਾ ਹੱਸਦਾ ਹੀ ਰਵੇ ਜਾ ਪੁੱਤਰ ਜਾ ਕੇ ਚੱਲ ਚੱਲੀਏ ਗਜਰੇ ਲੇ ਰੱਬਾ ਆਪਣੇ ਸਦਕੇ ਦੇ ਨਾਲ ਜਿਨ੍ਹਾਂ ਦੀ ਅਮਾਨਤ ਉਹਨਾਂ ਕੋਲ ਸਹੀ ਸਲਾਮਤ ਪਹੁੰਚਾ ਦੇ ਮੈਂ ਤੇ ਇਹਦੀ ਹਿਫਾਜ਼ਤ ਵਾਸਤੇ ਇਹਦਾ ਨਾਂ ਹੀ ਬਦਲ ਦਿੱਤਾ ਸੀ ਮੇਰੀ ਇਹਨੂੰ ਪਛਾਣ ਹੀ ਨਾ ਸਕਦਾ ਅੱਲਾ ਨੇ ਚਾਹਿਆ ਸੀ ਕਿ ਅਮਾਨਤ ਸਹੀ ਸਲਾਮਤ ਦੇ ਪਾਸੇ ਦੀ ਭੈਣ ਖਰੀ ਦੇ ਦੀ ਤੂੰ ਇਹਦੇ ਪਿੱਛੇ ਜਿਹਦੇ ਤੇ ਟੁਕੜਿਆਂ ਦੇ ਆਸਰੇ ਤੇ ਛੱਡ ਆਈ ਦੱਸ ਬੁੱਢਿਆ ਇਹਨੂੰ ਲੋਕੀ ਤੇਰੀ ਕੁੜੀ ਕਹਿੰਦੇ ਨੇ ਉਹ ਕਿੱਥੇ ਕਿੱਡੀ ਚੰਗੀ ਮਾਂ ਦਾ ਪੁੱਤਰ ਹੈ ਇਹ ਕਿੱਡੀਆਂ ਭੈੜੀਆਂ ਗੱਲਾਂ ਕਰਨੀਆਂ ਜੇ ਮਾਂ ਚੰਗੀ ਹੁੰਦੀ ਤਾਂ ਛੱਡ ਕੇ ਨਾ ਜਾਂਦੀ ਇਹ ਨਾ ਬੋਲ ਮੈਂ ਤੇਰੀ ਕੁੜੀ ਦਾ ਪਤਾ ਪੁੱਛਣ ਆਇਆ ਇਹ ਨਹੀਂ ਦੱਸੇਗਾ ਤੇ ਮੈਂ ਇੱਕ ਮਾਂ ਬਣ ਕੇ ਮਾਰਾਂਗਾ ਛਾਟੀ ਦਿਓ ਮੈਂ ਸਾਰਾ ਪਤਾ ਕਰ ਰਿਹਾ ਇਹਦੀ ਕੁੜੀ ਸਾਡੇ ਮਹਿਬੂਬ ਜਾਨੀ ਦੇ ਘਰ ਹੈ ਮੈਂ ਉਹਨੂੰ ਇੱਕ ਮਾਂ ਬਣ ਕੇ ਮਾਰਾਂ ਮਾਰ ਨਾ ਲਿਓ ਬਈ ਚੱਲ ਦਬਾਓ ਦਫਾ ਹੁਕਮ ਹੈ ਆਪਣੇ ਲਈ ਭਰਿਆ ਸੀ ਉਹ ਮੈਡਮ ਚਾਲੂ ਕਰਕੇ ਦੇ ਰਹੀਆਂ ਵਾ ਪਹਿਲੀ ਵਾਰੀ ਮੇਰੇ ਤੇ ਸਿੱਖ ਮਰਨਿਆ ਮਰਨਿਆ ਸਿੱਖ ਮਰਨਿਆ ਤੂੰ ਮੈਨੂੰ ਆਉਂ ਕਹਿ ਰਹੀ ਹੈ ਜਿਵੇਂ ਮੈਂ ਤੇਰੇ ਕੋਲੋਂ ਛੋਟਾ ਵਾਂ ਮੈਂ ਇੱਕ ਜਵਾਨ ਧੀ ਦਾ ਪਿਓ ਹਾਂ
ਇਹ ਜਨਾਬ ਹੋਰੀ ਕੌਣ ਨੇ ਚੜੀ ਭਲਵਾਨ ਇਹ ਮੇਰੇ ਬ੍ਰਦਰ ਨੇ ਲਾਹ ਤੇ ਤੁਹਾਡੇ ਭਾਈ ਜਾਨ ਤੁਹਾਡੀ ਹਮਸ਼ੀਰ ਪੂਰੀ ਵੈਸੇ ਇਹਨਾਂ ਦਾ ਅਸਲ ਨਾਂ ਅਸੀਲ ਕੁੱਕੜ ਜੇ ਬਾਖਸੀਅਤ ਵਧਾ ਕੇ ਬਖਤੀ ਪਾ ਲਿਆ ਓਏ ਇਸ ਪਿੰਡ ਦੇ ਬਾਗ ਦਾ ਮੈਂ ਮਾਲੀ ਆ ਤੇ ਜੇ ਤੂੰ ਭੁੱਲਾ ਚੁੱਕਾ ਮੇਰੇ ਬਾਗ ਚ ਆ ਗਿਓ ਤੇ ਮੈਂ ਚਮਗਿੱਦੜ ਵਾਂਗੂ ਪੁੱਠਾ ਕਰਦੀ ਓਏ ਓ ਜਾ ਖਾਨਾ ਖਰਾਬਾ ਝੂਠੇ ਮਾਲੀ ਜੇਬੋ ਖਾਲੀ ਓ ਕੁੜੀ ਦਾ ਪਤਾ ਵੀ ਨਹੀਂ ਪੁੱਛਣ ਦਿੱਤਾ ਖਾਨਾ ਖਰਾਬਾ ਆਉਣ ਤੋਂ ਪਹਿਲਾਂ ਇਸ ਘਰ ਵਿਚ ਤੀਜੀ ਰੌਣਕ ਨਹੀਂ ਸੀ ਪਰ ਅੱਧੇ ਨੂੰ ਵੀ ਚਾਹੀਦਾ ਸੀ ਮਾਸੀ ਉਸ ਪਿੰਡ ਉਹ ਕੱਲਾ ਨਾ ਰਹਿੰਦਾ ਇਸ ਘਰ ਹੀ ਆ ਜਾਂਦਾ ਕਮਰੀਏ ਧੀਏ ਉਹਨਾਂ ਨੂੰ ਭੈਣ ਸਮਝਦਾ ਤੇ ਰਿਆਸਤਾਂ ਵਾਲੇ ਵੀ ਭੈਣਾਂ ਦੇ ਘਰ ਆ ਕੇ ਨਹੀਂ ਰਹਿੰਦੇ ਹੁੰਦੇ ਤੇ ਨਾਲੇ ਦੂਜੀ ਗੱਲ ਇਹ ਵੇ ਉਸ ਪਿੰਡ ਗਰੀਬਾਂ ਦੀਆਂ ਇੱਜ਼ਤਾਂ ਨੂੰ ਹੱਥ ਪਾਉਣ ਵਾਲਿਆਂ ਦੀਆਂ ਬਾਹਾਂ ਬੜੀਆਂ ਲੰਮੀਆਂ ਨੇ ਇਹ ਤੇ ਸੱਚ ਆਖੀ ਮਾਸੀ ਤੇ ਇਸ ਪਿੰਡ ਤਾਂ ਦੇ ਭਾਈਵਾਲ ਵਾਸਤੇ ਨੇ ਮੈਂ ਵੀ ਆ ਗਈ ਸੀ ਮੁਰਾਨੀ ਆਓ ਜਸਮੀਲਾ ਮਾਸੀ ਮੇਰੀ ਸਹੇਲੀ ਹੈ ਮੇਰੀ ਨਾਲ ਹੀ ਆਈ ਹੈ ਸਲਾਮ ਕਰਨੀ ਤੋ ਵਹੀ ਅੱਲਾ ਕਰ ਲੈਣੀ ਆ ਸਲਾਮ ਮਾਰੇ ਤੂੰ ਸਹੇਲੀਆਂ ਦੇ ਪੈਰ ਵੀ ਟੈਸਟ ਕਰ ਆਣੇ ਨੇ ਨਾ ਮੈਂ ਕਿ ਛੀਮਾ ਜ਼ਮੀਨਾਂ ਨਹੀਂ ਦੇਖਣ ਜਾਣੀ ਕੁੜੀ ਉਹ ਹੀ ਆਪਣੀ ਕੂਦਨੇ ਵਾਲੀ ਜ਼ਮੀਨਾਂ ਆਹ ਮਾਸੀ ਦੀਆਂ ਜ਼ਮੀਨਾਂ ਅੱਛਾ ਬੈਠੋ ਕੁੜੀਓ ਅਜੇ ਤੂੰ ਆਈ ਆਈ ਹੋ ਲੱਸੀ ਪਾਣੀ ਪੀ ਕੇ ਫਿਰ ਜਾਣ ਲੱਸੀ ਪਾਣੀ ਪੀ ਕੇ ਜਾਵਾਂਗੇ ਖਾਲੀ ਕਲੇਜੇ ਵਾਲੇ ਬੇਹੋਸ਼ ਹੋ ਜਾਵਾਂਗੇ ਮੈਨੂੰ ਕਿਉਂ ਦੱਸਣੀ ਹੈ ਮੈਂ ਕੋਈ ਖਰੀਦਣੀ ਹੈ ਉਹ ਗੱਲ ਕਰ ਜਿਹਦੇ ਲਈ ਆਈ ਅੜੀਏ ਰਸੂ ਮਾਹੌਲ ਸੋਚਣੀ ਹੈ ਸਾਨੂੰ ਆਪਣੇ ਦਿਲ ਦਾ ਮਹਿਮਾਨ ਬਣਾ ਕੇ ਸਾਡੇ ਇਸ ਦਾ ਕਿਰਾਇਆ ਦਿੱਤਾ ਸੀ ਉਹ ਕਿਰਾਇਆ ਦੇਣ ਆਇਆ ਸੀ ਤੇ ਕਿਰਾਇਆ ਦੇ ਕੇ ਤੁਰ ਗਏ ਨਹੀਂ ਨਹੀਂ ਉਹ ਇਸੇ ਪਿੰਡ ਦਾ ਰਹਿਣ ਵਾਲਾ ਦੇਖਿਆ ਨਹੀਂ ਸੀ ਮੈਂ ਜਲਦੀ ਨਾਲ ਦੱਸ ਕੀ ਆਖਿਆ ਉਹਨੇ ਮੇਰੀ ਬਾਤ ਛੱਡ ਨਹੀਂ ਛੱਡਦਾ ਤੂੰ ਕਿਤਨੇ ਬੰਗਾ ਧਿਆਨ ਦਾ ਕਾਰੋਬਾਰ ਤੇ ਨਹੀਂ ਕਰਦਾ ਹਾਲੇ ਤੇ ਦਿਲ ਦਾ ਹੀ ਸੌਦਾ ਕੀਤਾ ਤੇ ਹੁਣ ਪਿਆਰ ਕਰਨ ਦੀ ਪਹਿਲ ਵੀ ਮੈਂ ਹੀ ਕਰਾਂਗਾ ਤੇ ਜਾ ਫਿਰ ਕਰਦਾ ਫਿਰ ਮੇਰੀ ਬਾਤ ਛੱਡ ਓਏ ਬਾਹ ਕਿਸ ਤਰ੍ਹਾਂ ਛੱਡ ਦਿਆਂ ਹੁਣੇ ਤੇ ਤੂੰ ਸੈਲੀ ਨਾਲ ਬਾਹ ਸਾਂਝੀਆਂ ਗੱਲਾਂ ਤੇ ਕਰਦੀ ਸੀ ਤੂੰ ਸਾਰੀਆਂ ਗੱਲਾਂ ਸੁਣੀਆਂ ਨਹੀਂ ਲਈਆਂ ਸਮਝ ਨਹੀਂ ਲਈਆਂ ਹਾਂਜੀ ਹਾਂਜੀ ਜਿੰਦਿਆ ਅੱਖਾਂ ਕੀ ਜਾਨ ਸੱਜਣਾ ਸ਼ਾਲਾ ਰਵੇਂ ਜਵਾਨ ਸੱਜਣਾ ਓਏ ਜਿੰਦਿਆ ਅੱਖਾਂ ਕੀ ਜਾਨ ਸੱਜਣਾ ਸ਼ਾਲਾ ਰਵੇਂ ਜਵਾਨ ਸੱਜਣਾ ਮੈਂ ਤੇ ਕੁਰਬਾਨ ਸੱਜਣਾ ਓਏ ਜਿੰਦਿਆ ਅੱਖਾਂ ਕੀ ਜਾਨ ਸੱਜਣਾ ਸ਼ਾਲਾ ਰਵੇਂ ਜਵਾਨ ਸੱਜਣਾ ਸਜਣਾ ਸਜਣਾ ਹਿੰਦੂ ਦਾ ਖਾਂ ਕੇ
جان سجنا لالا رویں جوان سجنا میں تیرے قربان سجنا اوے دنیا کھا کے جان سجنا لالا رویں جوان سجنا بان میرے کو بھی خوش رہو چلا راضی خوش رہو راضی رہو پر ذرا نیڑے رہو پر ہو بھی باندرا بندے دے پتر بن ری تو جا کے میرے گجک ارے ہاں ایک شیر ہی سنا لا پھر شیر سن کاف دانا خمے مل کر گلو گلزار ہوندا تے تے کسی اور کولوں بھی سنیا سی اوئے ہوئے کوڑ ہے نا او بے وقوف ہے او دانا جڑا سی نا وہ مکئی دا سی تے اے دانا کنک دا کجا 8 من کجا 10 روپے من کے نا فرق ارے غلطی ہو گئی یہ غلطی تے لا پھر ہن شیر سن ایک کہندا کاف تن میرے مکھنا بھی چک دے اپنی ہانکنا بھی آسا مرچ مسالہ چکھنا تجن میرے مکھنا بے تیرا راوے چوٹھے شہر ہے اے تو چند مکھنا کی محسن پٹی نے گایا سی تو چوٹھے رو پانڈے آیا میرے تھے او بے نکوفے بچھلی گال تو سب جیسے پھانڈے نہیں اے میں نہیں کرتا کیوں ہوتے پھلو ڈالنے بابا ہمیں مارے گا کی فائدہ کیونکہ اڈڈا ڈانڈ گانا کٹ گا ڈمبل زیادہ پھیر دے ہاں جو اور ارے جی تو اجازت دینے تے کیوں میرا نکاح پڑھانا تے پرا مر وے او مینوں ایویں تیرے پلیکھا ہی پیندار ویلی نہیں میرا مطلب میں تھوڑی جئی اندیاں تے لوچے توڑ لوں نہیں کیوں اے تے اپنا نہیں اے میرا اپنا باغ پر میں دا حال قبضہ نہیں لیا آ جیرے بندری نہ تیرے قبضے بوئے باریاں سارے بن کے رکھ دینے نے اس باغ دا مالی میں وے جیرے بندری اے کی کہہ رہے او چپ کالے بجلی دا پتر میرا بچپن دا یار ہے جتھے چاہتا من بے عزت کر دیندا بابا جتیاں بھی مارے تے سر رکھا دے دیکھ میری گل سن اوے معزز مہمان ذرا زمین تے پھر نہ آئے نے تے پھر لین تے کسی اور ویلے ماحول کر لی جا واقعے ودا کے پٹی پا لیا ہے آ خوش رہا نہ ہن بالکل نہیں بولے گا جا جا کے پاوے باغ نو جاڑ دے ہلا لے خوب فرد مہمان خانی خبردار میرے پھل نو ہتھ لایا تے جاندری میرا نام ماجا سیل کوکر ڈنڈا لا خیر میرے بیمار کوکر دی لبی آج بچپن منگ ذرا کھلیے پیچھے آتا ہے وہ گل تو سن بابا نہ رہے ہو وہ لڑتے نہیں پائے جد فروٹ ہو اسی مخول پہ کرنے جا جا مخول کا نا تیرا میرا کا مخول ہے باندری میں تم دس نہ مشک میرا پانی سارا ڈول دے پائی من تھلے لا بس ہوں زیادتی نہ کریں جڑا کام ہونا سی ہو گیا میں معافی چاہنا پر ہوں تو گرمی کیوں کھانا سیل کوکڑا ہاں باندری چل میں اندر گل دسا ہاں جی کوئی اندر گل لے گئی کوئی کڑی میرے اندر ہی کھپ گئی جا بدنیتا مینوں یہ پہلے ہی پتا سی ہاں بڑا بجیا ہاتھ ملا ٹھیک ہے نا آ کڑی تیرا مشوق ہاں ٹھیک ہے تے عاشق ہاں ٹھیک ہے اے کڑی تیرے لیے ماں بھن ہاں ٹھیک ہے کی بکنا ماں بھن میرا مطلب ہے اس پنڈ دی ماں بھن ہاں ٹھیک ہے جتھے دا مقدر ہوئے گا ویائی جائے گی کیا ہویا ٹھیک ہے پاویں میرے نال ویائی جائے ہاں کیا ٹھیک ہے او تیرے نال کتھے ویائی جائے گی او چل بابا تیرے نال پاویں نہ ویائی جائے ہاں تے ٹھیک ہے نا ہن تے منے نا خیر ہوئے لا پھر ہن سیل کوکڑا بہت چنگا نہ ماریا کر خوش رہو پاویں پنجرے چ رہو واقفیت ودا کے بختی پا بیٹھا اور تلنگے لفنگے مٹو پٹو تے چپاسو اور ساڈا بھرا شیرا سوتھرا جوان ہے پر کڑی کو چاڑا کھاندا جے سر او وی کامے دی کڑی کولو چپ اوٹھے گل کنا پھجو کوئی او سن چاڑا دے باندھی جے نا پر او گاڑی دی کڑی تے چرنل گل نہیں کردی او اسی او ننی چھٹیاں دتی ہوئی نے اے او میں کہ چوہدری ہن او دی چھٹیاں مکا کے تم کم تے بلانے والی گل کر اوے نہیں بلا سکدا او ماکھ چک پا کے کھا کے چلا آخ چک نہیں جا پانی وہ اس لیے کہ اج کٹ کے بہ کے اپنے پیو نہ شہروں نمے کپڑے لین گئی ہے اور دوجی گل یہ چوہدری فجو اور جنی دیر وہ پیو کی گڈ چلتی نا اینی دیر انہیں تاری پیشنی چلوں گے اور پھر اج تو وہ پیو کی گڈ بھی چلن دیا گے اور تھی رات لینا ابھی شروع رائے علاما دلا دیے میں ایک بار بن کے مارا اور میں آپ کو چک پا کے چلا گڈ وال کی تکنا چوہدری توڑی ویچنی ہوں نہیں میں ویسنا کہ گاڈی لوگ گھر چاہتے ہیں تم بے فکر ہو کے سوچنا تو فکر کیوں کرنا تا فکر کر چوہدری ماشا تیرے بھی کن چھوٹے کرا دیں گے تیرے کن نے وی وی چوہدری اپنا کد چھوٹا نہ کرائی سڈے کنا دے ویر پی گیا تام جد تیری ماں نے تو سان بہت پالتا ہے تیسرا پھیرا خو دے کہندی کہ شام پہلے ڈنگر لا کے گھر آ جاؤ گھوڑوں نے ڈر ڈنگر نے میرے کوئی ٹومبا ہی نہ لا لو نہیں پاگل خانیا وہ ماں
کوئی مایا نہیں چاہتی کہ وہ جوان کتنے سامو بات کروں بات پٹے کھا لے نا چلیے میں تو پہلے گھوڑی تیار کی ہوئی تھی اور پہلے گھوڑی تو تب گھوڑی تو با کے مینو کی کری کڑ ہاں گھوڑی تو با کے تینو گانا ہے ویر میرا گھوڑی چڑھے گڈڑی چور پیسے کوئی لوگ میری تقدیر میری اک لگ گئی تو ٹکا کھول کے چور لے گئے ویسے ساڈے جی بے فکرے گڈیا ہونا ہے کچھ چاہیے ہوں تو چور کہڑے کہڑے پاس ادھر جنگل میں کھڑا جانا جوانا چور ہو میرے اتو تھوڑے جے پاسے تو خوب ہے مچارے میں آواز سن کے آیا تو چوراں کا کوئی ٹھکانا نہیں ہوتا چوری گل نہ کر کلو ان کی چوری ہو گئی ہے انہوں نے اپنا ٹکا لیا تیرا ٹکا میرے علاقے میں چوری ہوا مجھے میں اپنا ٹکا لین ہوں بھی آوا گا جب تیرا چور تو تیری چوری تیرے سامنے لیا گا میری کمو نے تیرے آن تو پہلے تین چور آخر کا بڑا ہی دکھ کیا پوترا پھر اپنا ٹکا چور تو باہر گزرتا سچ دسا مٹو یہاں چوکری نے تین کسی بندے نے تو نہیں آخیا کہ ٹکا کھول لے آہو بابا ہک گئی پوترا بس بس بابا گل بھی ایسی تو پنڈ سا بھیجا چوتھا تھی میں جٹا جنہیں تیرے چور نو اپنے علاقے میں تو سارے چور سمجھنی ہوئے تیرا نشانہ خطا گیا کہ ہوں میرا وار خالی نہیں جانا غریبان دیا چوریاں کران کی آدت تو مینو بھی سنے چوری چور پڑے کی جانچ پر خوش کر دیتا یہ شیرا ہوں ان معاف کر دے آخر یہ پھر بھی سارے پنڈ کا چودھری بزرگو مینو تو یہ دکھ ہے کہ تم مینو چور آخ دیتا سی میں ثابت کر دیتا کہ تاکہ پنڈ کا چودھری چور ہے اچھا میں ہوں چلنا میرا بندہ آ کے ٹکا لے جائے گا بدماش رب رکھا پتر
میری ماں آ رہی ہے یعنی کہ تیری ہون والی سس آ رہی ہے شوق ہے تینوں نوں بنن دا شوق جوائی پڑھن دا ہن تے بڑے گانے گانا تینوں پیارا ملے کوئی دکھ پونی ہے تم بڑے گانے گاؤنی ہے تینوں میرے ہانیاں منگلیا میری تقدیر اوے اللہ رب واسطے کدھر لک جا میری ماں آ رہی ہے جے میں نہ جاواں تے پھر جے تو نہ جاواں تے تیری مرضی ویسے ایک گل یاد رکھنی میری ماں کا چتر پورا سو لیا اچھا کون سی مراد ماں سی نا میں سب کچھ دیکھ لیا تیرے کو پوچھن کی کوئی لوڑ نہیں میں آپ ہی پوچھ لینی یا اللہ خیر ماری تو بھرپور غصے چ نے کدھر رشتہ ہی نہ ٹوٹ جائے ہوں کون ہے کڑیے میں تینو اس منٹ پہلے کدی نہیں دیکھا میں کرن پور تو آئی ماں جی کنگن پور تو اس منٹ کدی تھی کاسو مزاری تھی پر اس نے میرے پیونے نے ماشا کا پنڈ بھیج دیتا ہے تو اس پنڈ عزت بچا کے آ گئی تے کئی لوگ اتو جانا بچا کے آ گئے ہوئے نے ایک دن وہ بھی آنا ہے جدو کسی نے اس پنڈ جا کے دو جانا کا بدلا لینا ہے ماں جی کی سوچا سوچنے لگ پے ہو اے میرے سوچن والی گلا نہیں ملیا تیرے سوچن والی نے تو میں دس شہر بھی لین جانا سی چا گھوڑی پھڑ تو جاری کر کر تو چھتی آوی اچھا ماں جی کڑیے تم نشے سے سٹ کے کیوں کھلوتی جا کھیل جا کے تم مجھے ماں منڈیاں دے حالی مجھا کرن دے دینے لالا ਸਾਡੇ ਵਿੱਚ ਅਜੇ ਇੰਨੀ ਹਿੰਮਤ ਹੈ ਕਿ ਜਿਹੜਾ ਸਾਡੇ ਨਾਲ ਮੱਥਾ ਲਾਵੇ ਅਸੀਂ ਉਹਨੂੰ ਚੀਰ ਕੇ ਰੱਖ ਦਈਏ ਤੁਹਾਡੀ ਤੇ ਲੋੜ ਹੀ ਨਹੀਂ ਪੈਣੀ ਚੌਧਰੀ ਬੰਦਾ ਲਾਂ ਦੀ ਜਾਂਚ ਤਾਂ ਸਾਨੂੰ ਸਹਾਈ ਦਿੱਤੀ ਹੋਈ ਹੈ ਸਾਨੂੰ ਉਸ ਬੰਦੇ ਦਾ ਕਿਹੜਾ ਕਰਾ ਜਿਹਨੇ ਸਾਡੇ ਜਵਾਨ ਨੂੰ ਦੇ ਗਿਆ ਅਸਾਂ ਦੋਵਾਂ ਨੇ ਪਹਿਲਾਂ ਹੀ ਤੇਰਾ ਜਾਣਾ ਤੇ ਉਹਨੇ ਦੂਜਾ ਥਾਂ ਨਹੀਂ ਲੈਣਾ ਮੇਰੇ ਕਿਲੇ ਚ ਤਾਂ ਠੰਡ ਪਵੇਗੀ ਜਿਹੜੇ ਪਿੰਡੋਂ ਮੁੰਡਾ ਆਇਆ ਸੀ ਉਸ ਪਿੰਡ ਤੇ ਹੱਲ ਮਾਰ ਰਹਿਮਦੀ ਨਾ ਰਹਿਮਦੀ ਨਾ ਕੇਸ ਦੇ ਵਿੱਚ ਮਲਬੇ ਦਾ ਹੀ ਬਣਨਾ ਹੈ ਨਾ ਤੁਸੀਂ ਖੁੱਲ ਕੇ ਮਾਰੋ ਹਾਥਾਂ ਦੀ ਮਾਰ ਫਿਰ ਤੋਂ ਮੈਂ ਮਾਰਾਂਗਾ ਕਾਨੂੰਨ ਦੀ ਮਾਰ ਮੈਂ ਇੱਕ ਬਾਂਹ ਬੰਨ ਕੇ ਮਾਰਾਂ ਇਸ ਕੇ ਜਵਾਨਾ ਕਹਿੰਦੀ ਨਾ ਓਏ ਜਣਾ ਤੇ ਕੋਈ ਭਾਂਬੜ ਨਿਕਲਿਆ ਓਏ ਮੈਂ ਤੇ ਇਹ ਵੀ ਪਤਾ ਕਰ ਰਿਹਾ ਉਹ ਹੈ ਕਿੱਥੋਂ ਦਾ ਤੇ ਰਹਿੰਦਾ ਬੰਦਾ ਕਿੱਥੇ ਵੇ ਉਹਨੇ ਤੇ ਸਾਡੇ ਬੰਦੇ ਕੋਲ ਇੱਕ ਡੰਗਰ ਖੋਇਆ ਮੈਂ ਉਹਦੇ ਸਾਰੇ ਡੰਗਰ ਖੋਲ ਲਵਾਂਗਾ ਸੱਚ ਕਹੀ ਹੈ ਜਵਾਨਾ ਤੇ ਜੇ ਉਹ ਡੰਗਰ ਵਾਪਸ ਮੋੜਨ ਆਇਆ ਤੇ ਮੈਂ ਉਹਨੂੰ ਇੱਕ ਬਾਂਹ ਬੰਨ ਕੇ ਮਾਰਾਂਗਾ ਓ ਨਹੀਂ ਓ ਮੁੰਡਾ ਅਸੀਂ ਉਹਨੂੰ ਤਾਂ ਪੇਸ਼ ਨਾਲ ਨਹੀਂ ਮਾਰਨਾ ਹੁਣ ਅਸੀਂ ਅੰਨ ਨਹੀਂ ਪਾ ਦੇਣੀ ਉਸ ਪਿੰਡ ਵਿੱਚ ਕਹਿੰਦੀ ਨਾ ਕਹਿੰਦੀ ਨਾ ਉਹ ਇਹ ਕਿਉਂ ਭੁੱਲ ਗਏ ਅਸਾਂ ਤੇ ਸ਼ੇਰ ਨੂੰ ਪਾਲਿਆ ਹੀ ਨਾ ਕਮਾ ਲਈਏ ਜਾਂ ਸੋਹਣੇ ਆਪਣਾ ਰੂਹ ਰਾਜੀ ਕਰ ਲਾ ਸ਼ੇਰਿਆ ਜਿਹੜਾ ਇਸ ਪਿੰਡ ਆ ਕੇ ਨਹੀਂ ਡਰਿਆ ਉੱਥੇ ਵੀ ਉਹ ਕੱਲਾ ਨਹੀਂ ਹੋਣਾ ਅਸੀਂ ਵੀ ਤੇਰੇ ਨਾਲ ਜਾਵਾਂਗੇ ਚਾਚਾ ਡਾਰਿਆ ਨੂੰ ਰਾਤ ਤੇ ਪੈ ਲੈਣ ਦੇ ਓਏ ਮੈਂ ਕੱਲਾ ਹੀ ਉਹਨੂੰ ਇੱਕ ਬਾਂਹ ਬੰਨ ਕੇ ਮਾਰਾਂਗਾ ਕਹੀਓ ਕਹਿੰਦੀ ਨਾ ਜਿਉਂਦਾ ਰਹੋ ਮੇਰਿਆ ਸ਼ੇਰਾ ਮੈਂ
ਕਿ ਕੰਮ ਸੀ ਪਰ ਪੱਤਾ ਸਿਆ ਕੇ ਲਈ ਬਗ ਤੇ ਅਰੇ ਅਸੀਂ ਤੇ ਵੇਖਿਆ ਸੀ ਤੇ ਦੁਸ਼ਮਣਾਂ ਨੇ ਹਫਾ ਫਾ ਕੇ ਮਾਰਨਾ ਤੂੰ ਤੇ ਸੱਜਣਾ ਨਾਲ ਵੀ ਉਹੀ ਸਲੂਕ ਕਿਆ ਕਰਨਾ ਇਹਦਾ ਮਤਲਬ ਹੈ ਮੈਂ ਤੈਨੂੰ ਆਪਣਾ ਸੱਜਣ ਸਮਝਣਾ ਵਾ ਵੀ ਤੂੰ ਦੁਸ਼ਮਣ ਪਿੱਛੇ ਤੇ ਕਦੀ ਨਹੀਂ ਆਇਆ ਤੇ ਹੋਰ ਕੀ ਸਮਝਿਆ ਮੈਂ ਤੈਨੂੰ ਦੇਖੋ ਜੀ ਆਪਣੀ ਆਪਣੀ ਸਮਝ ਦੀ ਗੱਲ ਹੈ ਵੈਸੇ ਮੈਂ ਤੈਨੂੰ ਕੁਝ ਨਹੀਂ ਸਮਝਦਾ ਇਹ ਤੇਰਾ ਆਖਰੀ ਫੈਸਲਾ ਹੈ ਨਾ ਮੈਂ ਵੀ ਤੈਨੂੰ ਕੋਈ ਪੁੱਛਣ ਲਈ ਬੁਲਾਇਆ ਸੀ ਜੇ ਤੂੰ ਮੈਨੂੰ ਨਹੀਂ ਮਿਲਣਾ ਤੇ ਮੈਂ ਰੱਬ ਕੋਲ ਮੌਤ ਮੰਗ ਲਵਾਂਗੀ ਹੈ ਮੌਤ ਮੰਗ ਲਵਾਂਗੀ ਆਹੋ ਕਹਿ ਕੇ ਜਾ ਮੌਤ ਮੰਗ ਲੈ ਮੈਨੂੰ ਤੇਰਾ ਇਹ ਹੁਕਮ ਵੀ ਮਨਜ਼ੂਰ ਹੈ ਦੇਖੋ ਜੀ ਕਿਸੇ ਨੇ ਆਪਣਾ ਪੂਜਾ ਕਰਨਾ ਜੇ ਕਿਸੇ ਨੂੰ ਮੌਤ ਮੰਗਿਆ ਮਿਲ ਸਕਦੀ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਬਸ ਸਮਝ ਹੁਣ ਅਸੀਂ ਮਰ ਵੀ ਜਾਈਏ ਤੇ ਤੈਨੂੰ ਤੇਰੇ ਸਾਹਮਣੇ ਸਾਡੇ ਪਿੰਡ ਨਾ ਆਵੇ سمجھ گیا تلنگیا سارا کچھ سمجھ گیا تو چل لگے تو ڈنگر تین پہنچ جانے بول فنگیا ترسنا شروع کر ہو گیا میرا ویرا تینوں کی ہو گیا تینوں کسی دی آئی ہوئے
ਉਹ ਚੁੱਪ ਹੋ ਜਾ ਮੇਰਾ ਵੀਰਾ ਉਹ ਬੇਇੱਜ਼ਤ ਫਿਸ਼ਤਾ ਆ ਗਏ ਆਏ ਓਏ ਇਹਨੂੰ ਕੀ ਹੋ ਗਿਆ ਜਵਾਨਾ ਓਏ ਮੇਰਾ ਭਰਾ ਹੈ ਜਵਾਨ ਇਹਦੇ ਢਿੱਡ 'ਚ ਪੀੜ ਹੋਈ ਹੈ ਤੇ ਇਹ ਤੜਫਣ ਲੱਗ ਪਿਆ ਤੇ ਮਰਨ ਵਾਲਾ ਹੋ ਗਿਆ ਇਹਨੂੰ ਹਸਪਤਾਲ ਪਹੁੰਚਾਣਾ ਯਾਰ ਆਏ ਹਸਪਤਾਲ ਤੇ ਇੱਥੋਂ ਪੰਜਾਂ ਛੀਆਂ ਕੁਆਂ ਤੇ ਮੈਂ ਜਵਾਨ ਮੇਰੇ ਕੋਲ ਕੋਈ ਸਵਾਰੀ ਵੀ ਨਹੀਂ ਮੈਨੂੰ ਡੰਗਰਾਂ ਦੀ ਤੇ ਪਰਵਾਹ ਨਹੀਂ ਪਰ ਮੇਰੇ ਭਰਾ ਨੂੰ ਬਚਾ ਲੈ ਓਏ ਤੂੰ ਡੰਗਰਾਂ ਦਾ ਵੀ ਫਿਕਰ ਨਾ ਕਰ ਤੇ ਉਹ ਮੇਰਾ ਘੋੜਾ ਖਲੋਤਾ ਹੈ ਬੰਦੇ ਨਾਲੋਂ ਜਾਨਵਰ ਚੰਗਾ ਤਾਂ ਨਹੀਂ ਨਾ ਹੁੰਦਾ ਤੂੰ ਇਹਨੂੰ ਪਹੁੰਚਾਉਣ ਦੀ ਗੱਲ ਕਰ ਤੇਰੀ ਬੜੀ ਮਿਹਰਬਾਨੀ ਜਵਾਨਾ ਆਏ ਸਬਰ ਕਰ ਓ ਸਬਰ ਕਰ ਮੈਂ ਤੈਨੂੰ ਸੁਣਿਆ ਹਸਪਤਾਲ ਪਹੁੰਚਾਉਣਾ ਵਾ ਤੂੰ ਇੰਜ ਕਰ ਡੰਗਰ ਲੈ ਜਾ ਤੇ ਅੱਗੇ ਜਾ ਕੇ ਸਾਡੇ ਬੰਦੇ ਹੋਣਗੇ ਉਹਨਾਂ ਦੇ ਸਪੁਰਦ ਕਰ ਦੇ ਮੈਂ ਹਸਪਤਾਲ ਪਹੁੰਚਾ ਕੇ ਤੇ ਪਿੰਡ ਆ ਜਾਊਂਗਾ ਤੂੰ ਆਪਣਾ ਘੋੜਾ ਬਖਸ਼ੀ ਪੁਰਵਾ ਕੇ ਲੈ ਜਾ ਆਏ ਮੈਂ ਘੋੜਾ ਆ ਕੇ ਲੈ ਜਾਗਾ ਤੂੰ ਇਹਨੂੰ ਬਚਾਉਣ ਦੀ ਗੱਲ ਕਰ ਤੇਰੀ ਬੜੀ ਮਿਹਰਬਾਨੀ ਜਵਾਨਾ ਤੇਰੀ ਬੜੀ ਮਿਹਰਬਾਨੀ ਆਏ ਓ ਸਬਰ ਕਰ ਓਏ ਆਏ ਸਬਰ ਕਰ ਆਏ ਓਏ ਪੁੱਤਰਾ ਜੇਬ ਕੋਲੋਂ ਬਚ ਗਏ ਤੇ ਡੰਗਰ ਸਾਡੇ ਇਸੇ ਤੇ ਦੋ ਚਾਰ ਛੇ ਸਾਲ ਦੇ ਅੰਦਰ ਠਹਿਰ ਜਾ ਚੋਰਾ ਉਹ ਕੀ ਮਤਲਬ ਹੈ ਤੇਰਾ ਮਤਲਬ ਹੈ ਵੇ ਮੇਰਾ ਕਿ ਚੋਰ ਨੂੰ ਮੈਂ ਕਦੀ ਹੱਥ ਕੜੀਆਂ ਨਹੀਂ ਲਵਾਈਆਂ ਆਪਣੀ ਅੱਖੀ ਬੰਨ ਕੇ ਲੈ ਜਾਂਦਾ ਓਏ ਕੀ ਬੁਝਾਰਤਾ ਪਿਆ ਪਾਨਾ ਤੇ ਕਿਹਨੂੰ ਚੋਰ ਪਿਆ ਕਹਿੰਦਾ ਓਏ ਤੂੰ ਹੈ ਕੌਣ ਓਏ ਮੈਂ ਮਾਲਕ ਹੋਇਆ ਡੰਗਰਾਂ ਦਾ ਜਿਨ੍ਹਾਂ ਨੂੰ ਤੂੰ ਚੁਰਾ ਕੇ ਲਿਆਇਆ ਤੇ ਸ਼ੁਕਰ ਕਰ ਮੈਂ ਡੇਰੇ ਤੇ ਨਹੀਂ ਸਾਂ ਨਹੀਂ ਤੇ ਤੈਨੂੰ ਇਹਨਾਂ ਡੰਗਰਾਂ ਦੇ ਨਾਲ ਹੀ ਬੰਨ ਦਿੰਦਾ ਓਏ ਮੈਂ ਤੈਨੂੰ ਇੱਥੇ ਖਲੇ ਖਲੋਤੇ ਨੂੰ ਝੂੜ ਦਿਆਂਗਾ ਖਬਰਦਾਰ ਮੈਨੂੰ ਚੋਰ ਆਖੀ ਸੀ ਡੰਗਰ ਮੇਰੇ ਕੋਲ ਕਿਤੇ ਦੀ ਅਮਾਨਤ ਨੇ ਓਏ ਫਿਰ ਮੈਂ ਤੈਨੂੰ ਮੋਹਲਤ ਦੇਣਾ ਵਾ ਜਿਨ੍ਹਾਂ ਨੇ ਅਸਲ ਚੁਰਿਆ ਮੈਂ ਤੇਰੀ ਸਾਰੀ ਚਲਾਕੀ ਸਮਝ ਗਿਆ ਓਏ ਮੈਨੂੰ ਤਾਂ ਇੱਕ ਕੰਨ ਲਪੇਟ ਕੇ ਮੇਰੇ ਅੱਗੋਂ ਹਟ ਜਾ ਨਹੀਂ ਤੇ ਇੰਨਾ ਮਾਰਾਂਗਾ ਕਿ ਤੇਰੀ ਪਛਾਣ ਨਹੀਂ ਹੋਣ ਦਿਆਂਗਾ ਓਏ ਮਾਰਨ ਵਾਲੇ ਤੇ ਤੇਰੇ ਜੇ 10 ਵੀ ਹੋਣ ਤੇ ਮੈਂ ਵੀ ਉਹਨਾਂ ਦਾ ਵਾਰ ਪਿੰਡਾਂ ਨੂੰ ਛੋੜ ਨਹੀਂ ਦਿੱਤਾ ਓਏ ਤੇਰੇ ਜੇ ਬੰਦਾ ਹੋ ਗਿਆ ਸੱਪ ਵੀ ਹੋਵੇ ਤੇ ਮੇਰੇ ਵਾਰ ਕੋਲੋਂ ਨਹੀਂ ਬਚ ਸਕਦਾ ਓਏ ਜਿਹੜਾ ਵਾਰ ਮੇਰੇ ਪਿੰਡਾਂ ਨੂੰ ਛੂ ਜਾਵੇ ਤੇ ਸਾਰੇ ਡੰਗਰ ਤੇ ਓਏ ਜੇ ਤੂੰ ਮੇਰੇ ਵਾਰ ਤੂੰ ਬਚ ਗਿਆ ਤੇ ਮੈਂ ਡੰਗਰ ਹੋਰ ਲੈ ਦੇ ਸਿਰਫ ਇੰਨਾ ਕੁ ਦੱਸ ਦੇ ਮਾਂ ਕਿ ਉਸ ਖੂਨੀ ਨੇਰੀ ਚ ਵਾਹ ਦਾ ਜ਼ੋਰ ਕਿਹੜੇ ਪਾਸੇ ਸੀ
ਮੈਂ ਆਪਣੇ ਛੋਟੇ ਵੀਰ ਨੂੰ ਲੱਭਦਾ ਲੱਭਦਾ ਉਸ ਪਾਸੇ ਦੀ ਅੱਗ ਨੂੰ ਹੱਥ ਲਾ ਦਿਆ ਹੈ। ਜੇ ਮਾਂ ਦੇ ਮਹਿਰਮ ਪੁੱਤਰਾ ਆਪਣਾ ਮਹਿਰਮ ਰਾਹ ਜ਼ਰੂਰ ਲੱਭੀ ਗਏ, ਮੈਂ ਉਸਦੀ ਜ਼ਿੰਦਗੀ ਕੱਟ ਲਈ ਹੈ, ਮੇਰਾ ਮਰਨਾ ਸੁਖਾਲਾ ਕਰ ਦੇ। ਤੁਹਾਨੂੰ ਲੱਭ ਜਾਏਗਾ ਤੇ ਮੇਰਾ ਮਰਨਾ ਸੁਖਾਲਾ ਹੋ ਜਾਏਗਾ। ਤੂੰ ਤੇ ਆਪਣਾ ਮਰਨਾ ਸੁਖਾਲਾ ਕਰਨਾ ਚਾਹੁੰਦੀ ਹੈ ਮਾਂ, ਤੇ ਸਾਡਾ ਭਰਾ ਜੇ ਮਹਿਰਮ ਰਾਜ ਪਿੱਛੇ ਜੀਣਾ ਔਖਾ ਹੋ ਗਈ। ਜਦੋਂ ਵੇਖਿਆ ਚੁਬਾਰਾ ਖਾਲੀ ਆਸ਼ਕਾਂ ਨੇ ਪੁੱਬਾਂ ਮਾਰੀਆਂ, ਆਖਬੀਅਤ ਵਧਾ ਕੇ ਬਖਤੀ ਪਾ ਲਿਆ। ਖੁਸ਼ ਆ ਜੀਰੇ ਬਾਂਦਰੀ, ਤੂੰ ਕਿਉਂ ਰੋਨਾ, ਤੈਨੂੰ ਕੀ ਗਏ? ਮੇਰਾ ਦੁੱਖ ਸੁਣਨਾ ਚਾਹੁੰਦੀ ਅਸਨਾ ਤੇ ਸੁਣ ਇਹਦੀ ਪੁੱਤਰ ਯਾਰ, ਇਹੋ ਜਿਹੀਆਂ ਗੱਲਾਂ ਨਾ ਕਰ। ਮੈਂ ਤੈਨੂੰ ਇੱਕ ਭਰਾ ਬਣ ਕੇ ਨਸੀਹਤ ਕਰਨੀ ਚਾਹੁੰਦਾ ਯਾਰ। ਕਰ ਯਾਰ, ਉਹਦੇ ਪਿੱਛੇ ਉਸ ਪਿੰਡ ਨਾ ਜਾਈ। ਅੱਗੇ ਇਸ ਗੱਲੇ ਰਾਂਝਾ ਹੀਰ ਦੇ ਪਿੱਛੇ ਗਿਰ ਕੰਨ ਪਲਵਾ ਕੇ ਆ ਗਿਆ। ਆਹੋ ਰਾਂਝਾ, ਆਹੋ ਸੁਣ ਮੈਂ ਵੱਲ ਉਹਦੇ ਪਿੱਛੇ ਗਿਆ ਸੀ, ਜਾ ਕੇ ਭਾਂਡੇ ਬਣਾਉਣੇ ਸ਼ੁਰੂ ਕਰ ਦਿੱਤੇ ਸਨ। ਪੁੰਨੂ ਸੱਸੀ ਦੇ ਪਿੱਛੇ ਗਿਆ, ਉਹਨੇ ਧੋਬੀ ਕਾਰਡ ਖੋਲ ਲਿਆ ਸੀ, ਤੇ ਤੂੰ ਭਾ ਸੀਲ ਕੁੱਕੜ ਉੱਥੇ ਜਾਏਗਾ ਤੇ ਤੈਨੂੰ ਮੁਲਤਾਨ ਦਾ ਸੀਲ ਪਰ ਸਮਝ ਕੇ ਗਵਾਲ ਮੰਡੀ ਢਾਲ ਲਾਂਗੇ। ਐਵੇਂ ਜੀ ਸ਼ਾਮ ਨੂੰ ਸੀਖਤ ਨੱਚਦਾ ਫਿਰੇਗਾ ਕੀ ਫਾਇਦਾ? ਤੇ ਫਿਰ ਮੇਰੀ ਵੀ ਇੱਕ ਗੱਲ ਮੰਨ ਲੈ। ਕੀ ਯਾਰ? ਓਏ ਤੂੰ ਵੀ ਨਾ ਜਾਈ। ਕਿਉਂ? ਓ ਇਸ ਵਾਸਤੇ ਓਕੇ, ਤੈਨੂੰ ਲੈਲਪੁਰ ਦੀ ਬਾਂਦਰੀ ਸਮਝ ਕੇ ਤੇ ਕਰਾਚੀ ਡੱਕ ਦੇਣਗੇ, ਐਵੇਂ ਉੱਥੇ ਬਾਜੀਆਂ ਪਿਆ ਲਾਵੇਗਾ, ਐਵੇਂ ਚੂੜੀਆਂ ਕੋਲੋਂ ਸੋਟੀਆਂ ਪਿਆ ਖਾਵੇਗਾ, ਕੀ ਫਾਇਦਾ? ਗੱਲ ਪਸੰਦ ਆਈ ਹੈ ਤੇਰੀ ਤੇ ਹੁਣ ਤੂੰ ਉੱਥੇ ਨੀ ਨਾ ਜਾਏਗਾ। ਮੈਂ ਬਿਲਕੁਲ ਨੀ ਜਾਵਾਂਗਾ, ਤੈਨੂੰ ਕਸਮ ਮੇਰੀ ਨਾ ਜਾਏ। ਔਰ ਮੈਂ ਮਸੀਹ ਚੁਕਾ ਦੇ ਮੈਂ ਨੀ ਜਾਵਾਂਗਾ, ਮੈਨੂੰ ਵੀ ਸਖਾਵਾ ਚੁਕਾ ਦੇ, ਮੈਂ ਉੱਥੇ ਨਹੀਂ ਜਾਵਾਂਗਾ। ਮਾਤਾ ਠੀਕ ਹੈ, ਦੇਖੀ ਬਿਲਕੁਲ ਨਹੀਂ ਜੀਰਿਆ। ਹੋਸ਼ ਕਰ ਪਾਸੀ ਕੁੱਕਰ, ਜਾ ਕੇ ਖੇਉੜਾ ਤੇ ਵੱਡਿਆਂ ਦੇ ਸਿਰ ਚ ਪਾ, ਔਰ ਤੂੰ ਵੀ ਜਾ ਕੇ ਛੋਲੇ ਚੱਬ ਜਾ ਕੇ ਤੇ ਸੋਟੀਆਂ ਖਾ ਚੂੜੀਆਂ ਖਾ। ਜੇ ਤੂੰ ਰਾਜਾ ਨੂੰ ਉਸ ਪਿੰਡ ਜਾਣ ਦੀ ਛੁੱਟੀ ਨਾ ਦਿੱਤੀ ਹੁੰਦੀ ਤੇ ਅੱਜ ਉਹ ਪਰ ਕੇ ਉਸ ਪਿੰਡ ਨਾ ਜਾਂਦੀ। ਉਹ ਵੇਲਾ ਪੁੱਜ ਰਹੀ ਹੈ ਜਦੋਂ ਤੂੰ ਭੱਜ ਭੱਜ ਕੇ ਇਸ ਪਿੰਡ ਆਉਂਦੀ ਸੀ। ਦੱਸਾਂ ਕੋਈ ਹੱਲਾ ਤੇ ਕੱਲਮ ਕੱਲਾ ਤੇਰਾ ਕਾਬੂਲ ਸਿਰਫ ਗੈਰ ਮਾਮੂਲੀ ਆ 2000 ਰੁਪਇਆ ਲੈ ਕੇ ਆਏ। 2000?
Thank you.
ਪਹਿਲੇ ਆਪਣੀ ਧੀ ਦਾ ਸਾਥ ਤੇਰੇ ਪੁੱਤਰ ਨਾਲ ਕਰਨ ਆਈ ਆ। ਅੱਜ ਤੋਂ ਮੇਰੀ ਧੀ ਤੇਰੀ ਨੂੰਹੇ ਭੈਣ ਦਾਰਾ, ਤੈਨੂੰ ਮੁਬਾਰਕ ਹੋਵੇ। ਖੈਰ ਮੁਬਾਰਕ। ਕਰਨਾ ਕੀ ਪਿੰਡ ਦੇ ਜ਼ਿਮੀਦਾਰ ਨੇ ਤੇ ਸਾਰਾ ਪਿੰਡ ਉਹਨਾਂ ਦੀ ਮਲਕੀਅਤ ਏ, ਇਸ ਲਈ ਤੇ ਆਪਣੇ ਫਿਰਦੇ ਨੇ ਚੋਰ। ਮੇਰੇ ਪੁੱਤਰਾਂ ਦੇ ਵਿਸ਼ੇ ਚ ਆਉਂਦਾ ਨਾ, ਉਹਨਾਂ ਦਾ ਹੱਕ ਦਾ ਕੋਈ ਮਾਂ ਬੰਦਾ ਹੀ ਆ। ਐਵੇਂ ਦੁਸ਼ਮਣਾਂ ਦਾ ਖਿਆਲ ਆ ਗਿਆ ਸੀ ਪੁੱਤਰ ਦੇ, ਤੇ ਫਿਰ ਦੁਸ਼ਮਣਾਂ ਦੇ ਨਾਂ ਦੱਸ ਮਾਂ ਤੇ ਬੰਦੂਕ ਮੇਰੇ ਹੱਥ ਫੜਾ ਦੇ। ਮੈਂ ਵੀ ਕਿੱਡੀ ਚੱਲੀ ਆ, ਦੁਸ਼ਮਣਾਂ ਨੂੰ ਤਾਂ ਤੂੰ ਖਾਲੀ ਹੱਥ ਮਸਾ ਹੀ ਆਇਆ, ਭਲਾ ਮੈਨੂੰ ਬੰਦੂਕ ਫੜਨ ਦੀ ਕੀ ਲੋੜ। ਜਾ ਜਵਾਨੀ ਮਾਂ, ਕੀ ਭੁੱਲ ਕਰ ਚੱਲੀ ਸੀ ਕੰਬੀ ਹੈ, ਦੋ ਜਵਾਨਾਂ ਦਾ ਭਾਰ ਕੱਲੇ ਮੋਢਿਆਂ ਤੇ ਚੁਕਾ ਦੇਣ ਲੱਗੀ ਸੀ। ਰੱਬਾ ਤੈਨੂੰ ਵਾਸਤੇ ਆਪਣੀ ਰਹਿਮਤਾਂ ਤੇ ਬਰਕਤਾਂ, ਮੈਨੂੰ ਮੇਰੀ ਜੋੜੀ ਮਿਲਾ ਦੇ। ਅਮਜਦ, ਮੈਨੂੰ ਜੱਲੂ ਕੋਲੋਂ ਪਤਾ ਲੱਗਾ ਕਿ ਤੂੰ ਕੰਗਨਪੁਰ ਕਿਸੇ ਕੁੜੀ ਨੂੰ ਮਿਲਣ ਜਾਣਾ। ਮੇਰੇ ਸਿਰ ਦੀ ਸਹੁੰ ਖਾ ਪੁੱਤਰ, ਤੂੰ ਉਸ ਪਿੰਡ ਕਦੀ ਨਹੀਂ ਜਾਵੇਗਾ। ਉਸ ਪਿੰਡ ਇੰਨੇ ਡਰ ਵਾਲੀ ਕੋਈ ਗੱਲ ਨੀ ਮਾਂ, ਜਿੰਨਾ ਤੂੰ ਵੀ ਡਰਨੀ। ਉਸ ਪਿੰਡ ਦੀ ਡਰਨ ਵਾਲੀ ਗੱਲ ਹੈ, ਮੈਂ ਡਰਾਂ ਕਿਵੇਂ ਨਾ। ਡਰਨ ਵਾਲੀ ਗੱਲ ਹੈ, ਤੈਨੂੰ ਕਿਸ ਤਰ੍ਹਾਂ ਪਤਾ ਮਾਂ, ਜੇ ਪਤਾ ਤੇ ਉਹ ਕੀ ਗੱਲ ਹੈ। ਵੇ ਉਸ ਪਿੰਡ ਨਾਲ ਦੁਸ਼ਮਣੀ ਹੈ ਸਾਡੀ। ਫਿਰ ਅੱਜ ਤੱਕ ਤੂੰ ਲੁਕਾਈ ਕਿਉਂ ਰੱਖਿਆ? ਲੁਕਾਈ ਕਿਉਂ ਰੱਖਿਆ? ਹੁਣ ਮੈਂ ਤੈਨੂੰ ਕੱਲ ਲੁਕਾਨ ਨਹੀਂ ਦੇਣੀ ਮਾਂ, ਮੈਂ ਉਸ ਪਿੰਡ ਦੇ ਸਾਰੇ ਬੰਦੇ ਬੰਨ ਕੇ ਲੈ ਆਵਾਂਗਾ ਤੇ ਪੁੱਛਾਂਗਾ ਤੈਨੂੰ, ਦੱਸ ਇਹਨਾਂ ਵਿੱਚੋਂ ਸਾਡਾ ਦੁਸ਼ਮਣ ਕੌਣ ਹੈ। ਵੇ ਬਈ ਮਾਨਾ, ਮੈਨੂੰ ਤੇ ਇਹ ਵੀ ਪਤਾ, ਜਿਸ ਦਿਨ ਤੂੰ ਉਸ ਪਿੰਡ ਚੋਰੀ ਦਾ ਢੱਗਾ ਮੋੜਨ ਗਿਆ ਸੀ, ਉਸੇ ਦਿਨ ਦੀ ਦੁਸ਼ਮਣੀ ਪਾ ਲਈ ਉਹਨਾਂ ਦੇ ਨਾਲ। ਤੇ ਕਿਹੜੀ ਮਾਂ ਹੈ ਜਿਹੜੀ ਦੁਸ਼ਮਣਾਂ ਦੇ ਪਿੰਡ ਪੁੱਤਰ ਨੂੰ ਜਾਣ ਦੇਗੀ? ਵਾਹ ਮਾਂ, ਮੈਂ ਸਮਝਿਆ ਕਿ ਕੋਈ ਪੁਰਾਣੀ ਦੁਸ਼ਮਣੀ ਹੈ ਸਾਡੀ ਉਹਨਾਂ ਨਾਲ। ਹੁਣ ਤੂੰ ਇਹਨੂੰ ਨਵੀਂ ਦੁਸ਼ਮਣੀ ਸਮਝ ਹਾਂ ਪੁੱਤਰ। ਉਹ ਕੁੜੀ ਜਦੋਂ ਤੈਨੂੰ ਮਿਲਣ ਆਵੇ ਨਾ, ਤੂੰ ਉਹਨੂੰ ਲੈ ਕੇ ਮੇਰੇ ਕੋਲ ਆ ਜਾ, ਮੈਂ ਇੱਥੇ ਬੈਠੀ ਬਿਠਾਈ ਉਹਦੇ ਵੱਡਿਆਂ ਨੂੰ ਬੁਲਾ ਕੇ ਤੇਰਾ ਰਿਸ਼ਤਾ ਕਰਵਾ ਦਿਆਂਗੀ। ਬਸ ਠੀਕ ਹੈ ਮਾਂ, ਬਸ਼ਰਮ ਤੇ ਹੋ ਗਿਆ, ਹੁਣ ਉਸ ਕੁੜੀ ਨੂੰ ਤੇਰੇ ਤੱਕ ਪਹੁੰਚਾ ਦਿਆਂਗਾ। ਜਾਨੀ ਕਰੀਮ ਬੀਬੀ, ਇੰਨੇ ਵਰਿਆਂ ਦੀ ਕੀਤੀ ਕਰਾਈ ਇੱਕ ਪਲ ਵਿੱਚ ਗਵਾ ਦੇਣ ਲੱਗੀ ਸੀ, ਸ਼ੁਕਰ ਕਰ ਰੱਬ ਨੇ ਬਚਾ ਲਿਆ ਤੈਨੂੰ। ਹੁਣ ਇਹ ਦੁਸ਼ਮਣਾਂ ਦੇ ਪਿੰਡ ਨਹੀਂ ਜਾਵੇਗਾ, ਸਿੱਧਾ ਆਪਣੇ ਖੂਹ ਤੇ ਜਾਵੇਗਾ। ਆਹੋ ਅਮਜਦ, ਅੱਜ ਪਿੰਡ ਵਿੱਚ ਦੁਸ਼ਮਣਾਂ ਦਾ ਇੱਕ ਬੰਦਾ ਵੀ ਨਹੀਂ, ਸੁਣਿਆ ਕਿਸੇ ਪਿੰਡ ਨੂੰ ਸਭਾ ਕਰਨ ਗਿਆ। ਰੰਗਪੁਰ ਨਾ ਆਇਓ ਪਿੰਡ ਦਾ, ਤੇ ਸੁਣਿਆ ਹੈ ਉਸੇ ਜਵਾਨ ਨੂੰ ਮਾਰਨ ਗਏ ਨੇ ਜਿਹੜਾ ਉਹਨਾਂ ਦੇ ਘਰ ਆ ਕੇ ਉਹਨਾਂ ਨੂੰ ਕੁੱਟ ਗਿਆ ਸੀ ਤੇ ਘੋੜੀ ਵੀ ਨਾਮ ਲੈ ਗਿਆ ਸੀ। ਅੰਜਤ, ਮੈਂ ਸੁਣਿਆ ਵਿਚਾਰਾ ਕੱਲਾ। ਮੇਰੇ ਪਿੰਡ ਦਾ ਨਾਂ ਹੀ ਰੰਗਪੁਰ ਤੇ ਨਾ ਹੀ ਮੇਰਾ ਮੁਰਾਦ, ਪਰ ਇੰਨੀ ਗੱਲ ਦੱਸਦੇ ਯਾਰ, ਮੈਂ ਤੈਨੂੰ ਚੋਰ ਤੇ ਨਹੀਂ ਨਾ ਲੱਗਾ। ਅੰਮੂ, ਤੂੰ ਮੇਰੇ ਅੰਗ ਤੱਕ ਇੱਥੇ ਰਹੀ, ਮੈਂ ਤੈਨੂੰ ਆਪਣੀ ਮਾਂ ਨਾਲ ਮਿਲਾਂਗਾ। ਤੂੰ ਕਿੱਥੇ ਚੱਲੇ ਅੰਜਦ? ਓਏ ਆਪੇ ਤੇ ਦੱਸੇ ਉਹ ਜਵਾਨ ਕੱਲਾ ਤੇ ਹੁਣ ਅਸਾਂ ਉਹਨੂੰ ਕੱਲਿਆ ਨਹੀਂ ਮਿਲਾਂ ਦੇਣਾ। ਭਾਈਆ ਕਾਨੂੰਨੀ ਹਾਂ, ਕੋਈ ਕਾਨੂੰਨ ਦਾ ਕ੍ਰਿਸ਼ਮਾ
ਪਤਾ ਜੀ ਕਿਉਂ ਤੁਹਾਨੂੰ ਮੇਰੇ ਦੀ ਪਛਾਣ ਹੀ ਕੋਈ ਨਹੀਂ ਉਹ ਤੁਸੀਂ ਹੋ ਪਤਾ ਜੀ ਕਿਉਂ ਤੁਸੀਂ ਦੁਸ਼ਮਣ ਦੀ ਗੱਲ ਹੀ ਨਹੀਂ ਸਮਝ ਸਕਦੇ ਤੁਸੀਂ ਬੰਦੇ ਮਰਵਾਉਣਾ ਚਾਹੁੰਦੇ ਹੋ ਤੇ ਮੈਂ ਮਾਰਨਾ ਚਾਹੁੰਦਾ ਕਾਨੂੰਨ ਦੀ ਮਾਰ ਜੇ ਤੁਹਾਡੇ ਬੈਠੇ ਬਿਠਾਏ ਤੁਹਾਡਾ ਦੁਸ਼ਮਣ ਭਾਏ ਲੱਗ ਜਾਏ ਤੁਹਾਨੂੰ ਚੁੱਪ ਦਾਏ ਪਰ ਭਾਈਆ ਹੋ ਕਿਵੇਂ ਸਕਦਾ ਹੋਇਆ ਹੋ ਹੀ ਨਹੀਂ ਸਕਦਾ ਸਾਰਿਆ ਉਹ ਦੋਵੇਂ ਮੁੰਡੇ ਕੱਲੇ ਕੱਲੇ ਹੋ ਕੇ ਕਈ ਵਾਰੀ ਸਾਡੇ ਜਵਾਨਾਂ ਨੂੰ ਡੇਗ ਗਏ ਹੁਣ ਤੇ ਬਾਰੇ ਇੱਕ ਅੱਧਾ ਬੰਦਾ ਸਾਡੇ ਚੋਂ ਵੀ ਲੈ ਜਾਏ ਅੱਛਾ ਬਰਾਏ ਸਾਰੀ ਨਹੀਂ ਖੜਨਾ ਕਹਿੰਦੀ ਨਾ ਕਹਿੰਦੀ ਨਾ ਤੁਸੀਂ ਸਾਰੇ ਭੁੱਲ ਪਰ ਮੈਨੂੰ ਯਾਦ ਹੈ ਅਸਾਂ ਕਰੀਮੋ ਦਾ ਪੁੱਤਰ ਬੁਰਛਾ ਕਾਹਦੇ ਲਈ ਪਾਲਿਆ ਹੋਇਆ ਹੈ ਉਹਨੂੰ ਸ਼ੇਰ ਬਣਾ ਕੇ ਅੱਗੇ ਕਰੋ ਮਾਰ ਦੇਵੇ ਤਾਂ ਫਾਇਦਾ ਉਹ ਮਰ ਜਾਏ ਤਾਂ ਨਫਾ ਭਾਈਏ ਨੇ ਇਹ ਗੱਲ ਥੋੜਾ ਨੇ ਸੱਚ ਕਹੀ ਹੈ ਲਾਲਾ ਤੇ ਮੇਰੇ ਵੀ ਦਿਲ ਲੱਗੀ ਹੈ ਗੱਲ ਤੇ ਮੇਰੇ ਵੀ ਦਿਲ ਲੱਗੀ ਹੈ ਪਰ ਇੱਕ ਗੱਲ ਭੁੱਲ ਗਏ ਹੋ ਤੁਸੀਂ ਉਹ ਕੀ ਲਾਲਾ ਦਾਰਾਂ ਦਾ ਦੂਜਾ ਪੁੱਤਰ ਤੇ ਕਰੀਮੋ ਨਜ਼ਰ ਨਹੀਂ ਆਏ ਉਹ ਦੋਵੇਂ ਸਾਡੇ ਦੁਸ਼ਮਣ ਨੇ ਤੇ ਅਸਾਂ ਦੋਵਾਂ ਨੂੰ ਮਾਰਨਾ ਦਾਰਾਂ ਦੇ ਇੱਕ ਪੁੱਤਰ ਦਾ ਹੌਸਲਾ ਤੇ ਵੱਧ ਗਿਆ ਅੱਜ ਕੱਲ ਦੇ ਹੱਥ ਛੁੱਟ ਜਵਾਨ ਮੁਟਿਆਰਾਂ ਦੇ ਪਿੱਛੇ ਗਾਜਰ ਮੂਲੀ ਵਾਂਗੂ ਕਤਲ ਹੋ ਜਾਂਦੇ ਨੇ ਤੇ ਕਤਲ ਦਾਰਾਂ ਦੇ ਪੁੱਤਰ ਵੀ ਹੋ ਸਕਦੇ ਨੇ ਤੇ ਵਿਗੜਨਾ ਸਾਡਾ ਕੱਖ ਨਹੀਂ ਉਹ ਸਮਝ ਗਿਆ ਭਾਈਆ ਕਾਨੂੰਨੀ ਕਹਿੰਦੀ ਨਾ ਕਹਿੰਦੀ ਨਾ ਉਹ ਤੂੰ ਤਾਂ ਗੱਲ ਹੀ ਬੜੀ ਕਾਨੂੰਨੀ ਕੀਤੀ ਏ ਮੈਂ ਹੁਣ ਇਸ ਗੱਲ ਤੋਂ ਪੱਕਾ ਰਹੀ ਉਹ ਪੱਕਾ ਗਏ ਮੰਗਾ ਮਾਰ ਗਈ ਜਨਰਾਜ ਦਾ ਰੋਜ ਯਾ ਮੇਰੇ ਮੌਲਾ ਉਹ ਕਬਰਾਂ ਅੰਜੂ ਦੇਖਦਿਆਂ ਵੇਲੀਆਂ ਹੋਏ ਲੈ ਕੀ ਪਾਇਆ ਕਾਕਾ ਹੋਣੇ ਦਾ ਹਲਾ ਹਲਾ ਹੋਏ ਨੇਰ ਲੋ ਮਾਰੀ ਰੇ ਰੇ ਮੋਲੀ ਨਹਰਾਓ ਰੇ ਓ ਮਾ ਇਰੀ ਤੂ ਲੈ ਰੇ ਮੋ ਬਰਕੁਰਦਾਰ ਨਾਲ ਬੰਦ ਤੁਸੀਂ ਦਰਵਾਜ਼ਾ ਬੰਦ ਕਰਕੇ ਆਇਓ ਦਲੀਲ ਉਲ ਕਦਰ ਸੁਣੀ ਦੇ ਨਾ ਤੇ ਕੁੰਡੀ ਵੀ ਲਾ ਦੇ ਬਸ ਫਿਰ ਨਾ ਹਾਈ ਫੋਨ ਲਾਠੀ ਦੇ ਫਾਸਲੇ ਤੇ ਰਹੀ ਮਤਾ ਇਹ ਚਾਰਜ ਨਾ ਕਰਨੀ ਪੈ ਜਾਏ ਮੈਂ ਕਿਹਾ ਜੀ ਮੈਨੂੰ ਤਾਂ ਤੁਹਾਡੇ ਨਾਲ ਇੱਕ ਕੰਮ ਹੈ ਕਿ ਮੇਰੇ ਕੋਲ ਵੱਡਿਆਂ ਦਾ ਖਤਮ ਦਵਾਂ ਮੈਂ ਕਿਹਾ ਵੱਡੇ ਤਾਂ ਤੁਸੀਂ ਹੋ ਤਾਂ ਤੁਸੀਂ ਹਾਲੇ ਜਿਉਂਦੇ ਹੋ ਨਾ ਹਾਈ ਫਾਸ ਮੈਂ ਕਿਹਾ ਜੀ ਹਲਵਾ ਖਾਣਾ ਜੀ ਅੰਨੇ ਤੁਹਾਡਾ ਟੱਬਰ ਖਾਣ ਨੂੰ ਹੋਏ ਉਹ ਮਾਰ ਵੀ ਹਾਫਜੇ ਕੇ ਡੈਣ ਇਹ ਤੇ ਬੜੀ ਮੋਟੀ ਨੈਣ ਸੀ ਪਤਾਸ਼ੀਅਨ ਤੇ ਹੋਰ ਅਸੀਂ ਮੈਸ਼ੀਅਨ ਮੈਨੂੰ ਤਾਂ ਇੰਝ ਲੱਗਦਾ ਜਿਵੇਂ ਤੁਸੀਂ ਫਰਮੈਸ਼ੀਅਨ ਨੇ ਹੋ ਕਿਸੇ ਨੇ ਤੁਹਾਨੂੰ ਕਿਹਾ ਕਿ ਅੰਨਾ ਹੋ ਜਾ ਤੇ ਤੁਸੀਂ ਕਾਹ ਸੁਣਨ ਮੇਰੀ ਨਾ ਬੀਨ ਆਈ ਦੇ ਉੱਤੇ ਤੋਹਮਤ ਨਾ ਲਾ ਬਹੁਤਾਨ ਨਾ ਤਰਾਸ ਨਹੀਂ ਤੇ ਐਸਾ ਅੰਨਾ ਹੋਊਗਾ ਕਦੀ ਠੀਕ ਵੀ ਨਹੀਂ ਹੋਵੇਗਾ ਇਹ ਅਸੀਂ ਅੱਲਾਹ ਰਹਿਮਤੁਲ ਲਿਲ ਆਲਮੀਨ ਦੀ ਮਿਹਰਬਾਨੀ ਨਾਲ ਠੀਕ ਵੀ ਹੋ ਜਾ ਜੀ ਇਹ ਤੇ ਕਾਰੇ ਲਬ ਨਾ ਬੋਲੋ ਮੈਂ ਤੇ ਮੰਨ ਵੀ ਲਿਆ ਕਿ ਤੁਸੀਂ ਦਿਮਾਗ ਦਰੋਂ ਨੇ ਕਿਆ ਬਾਤ ਮੰਨ ਲੈਣੀ ਗੱਲ ਹੁਣ ਤੂੰ ਜਾ ਸਕਦਾ ਅੱਛਾ ਮਾਲ ਇੱਕ ਅੰਨਾ ਬਣਿਆ ਹੋਇਆ ਸੀ ਤੇ ਇੱਕ ਲੰਗੜਾ ਤੇ ਹੈਗੇ ਵੀ ਤੁਹਾਡੇ ਦੁਸ਼ਮਣਾਂ ਦੇ ਪਿੰਡ ਦੇ ਜੇ
ਜ਼ਰੂਰ ਸਾਡਾ ਕੋਈ ਰਾਜ਼ ਪਤਾ ਕਰਨਾ ਹੋਣਗੇ। ਓਏ ਨਾ ਕੀ ਕਰਦੇ ਚੋਰੀ ਦੇ ਡਰੇ ਨਾ ਕਰੋ, ਕੁਝ ਮਾਹੌਲ ਕਰ ਲਵੋ, ਕੋਈ ਸਲਾਹ ਮਸ਼ਵਰਾ ਕਰ ਲਓ। ਕਹਿੰਦੀ ਨਾ ਉਖੜ ਗਿਆ ਬਾਈ, ਓਏ ਇਹਨਾਂ ਪੁਚੋਣਿਆਂ ਦਾ ਸਾਡਾ ਕੀ ਰਾਜ਼ ਲੈਣਾ ਸੀ? ਲੈ ਗਿਆ ਇਹਨਾਂ ਨੂੰ ਬੁੱਢਾ ਬੁਖਾਰ, ਤੇ ਵੈਰੀਆਂ ਨੇ ਤੈਨੂੰ ਖਬਰ ਪੁੱਛਾ ਇੱਕ ਉਮਰ ਬਾਈ। ਵਾਹ ਓਏ ਭਾਈਆ ਵਾਹ, ਫਿਰ ਮੈਂ ਤੈਨੂੰ ਮੰਨ ਗਿਆ। ਔਰ ਸੁਣੋਏ ਚੋਰ ਦੇ ਪੁੱਤਰੋ, ਕੀ ਮਾਈ ਬਾਪ, ਓਏ ਦਾਰਾ ਦੇ ਪੁੱਤਰ ਨੂੰ ਕਹਿ ਦੇਣਾ بیماری کا نہیں دسنا واسطے بھرتی پا لیا، خوش رہو پانی اندر رہو۔ کہ ماری کنا کلر میرے ٹیلیفون سے گل کی گل کوئی نہ کری بابا، اتو نکلنے کا چارا کر۔ پر تم پترا بابا جی تم اتنے آ گیا تو میں بھی مارا جا گا، اتو نکلنے کی گل کر، میں انہوں نے نبڑ کے آوا گا۔ چاہ بھی نہ بابا میں ہوں، میں ایک بابا بن کے مارا گا۔ نہیں منڈے رول سے لینا تین اتار تھا بڑا ان بھی اپنا لینڈ دوں، یہ دکھا بیٹھا نا کمون کی مار۔ چل کاسما یہ پچھلے نو دس چل کے جوان سے پڑیا گیا، ایک بار پہلے آیا سا تو میں پیو کی لاش سے بیٹھی ہوئی سا، ایک بار ہوں آیا تو میں پتر کی لاش سے دکھائی، میں یہ دکھ نہیں سہ سکتی۔ ہوں تو تھی مینو اپنا سکا پتر ہی سمجھو، مینو اندر جٹ کہتے ہیں، یہ پنڈ میرا نا چراغ والا، کدی تانو میری لوڑ پے تو مینو یاد ضرور کرنا، جی میں تانو تا سکا پتر نہ لگا تو تھی مینو میری ماں کا پتر نہ کہنا۔ اتنا تو میں اپنی اکھ نہ ویک کے آیا بین چی ہوں، مراد انہوں نے حالے ماریا نہیں، وہ کین دن کا ڈیرا نا اتے بند کیتا ہے، تو جی بچا سکیں تو بچا رہے نہیں تو میں سیل کوکر نو لے کے آپ اتنے اپڑ جاؤں گا۔ پھر اللہ کرے میں وہ چونڈے اتنے پہنچا، جی میں وہ چھٹا سکی تو جنڈی رہا گی، نہیں تو اللہ کی سو دے لال ہی مر جاؤں گی۔
ਬਿਟਰ ਬਿਟਰ ਕਿੱਦਾਂ ਕਹਿੰਦੇ ਆ? ਉਹ ਵੇਖੋ ਬਿਲਕੁਲ ਛੀਮੋ ਵਰਗੀ ਉੱਪਰਨੇ ਇਹ ਛੀਮੋ ਹੁੰਦੀ ਤੇ ਮੈਨੂੰ ਝਾੜਾ ਪਾਉਂਦੀ, ਧੱਕੇ ਮਾਰਦੀ, ਜੁੱਤੀਆਂ ਮਾਰਦੀ, ਗਾਉਣਾ ਤੇ ਨਾਵਾ ਸੁਣਾਉਂਦੀ। ਇਹ ਤੇ ਨਿਦੇਸ਼ ਨੇ ਤੇਰਾ ਪਿਓ ਠੀਕ ਹੈ ਬਾਜੀ, ਪਰ ਮੇਰੀ ਹੁਣ ਤੇ ਜਾਨ ਛੱਡੋ। ਤੂੰ ਪਿੰਡ ਨਾ ਜਾਏ, ਤੇਰੀ ਮਾਂ ਸ਼ਰਾਬ ਵਾਲੀ ਤੇਰੇ ਯਾਰ ਨੂੰ ਮਦਦ ਲੈਣ ਗਈ ਹੋਈ ਹੈ, ਤੂੰ ਉੱਥੇ ਪਹੁੰਚ ਜਾ ਤੇ ਮੇਰੀ ਫਿਕਰ ਕਿ ਤੁਸੀਂ ਹੁਣ ਤੱਕ ਮੇਰੇ ਕੋਲ ਲੁਕਾਈ ਕਿਉਂ ਰੱਖਿਆ? ਉਹ ਮੇਰੇ ਪਿਓ ਦੇ ਕਾਤਲ ਦਾ ਪੁੱਤਰ ਹੈ, ਮੈਂ ਉਹਨੂੰ ਨਸਣਾ ਦਿੰਦਾ ਇੱਕ ਬਾਂਹ ਬੰਨ ਕੇ ਮਾਰਦਾ। ਉਹ ਚਿਰਾਗ ਵਾਲੇ ਆਪਣੇ ਯਾਰ ਵੱਲ ਗਏ ਸ਼ੇਰਿਆ, ਅਸੀਂ ਦੋਵੇਂ ਤਾਂ ਉੱਥੇ ਜਾ ਕੇ ਉਹਦੀ ਅੱਖ ਚੱਕ ਪਾਂਗੇ ਸਾਬਿਤ ਰਾਂ। ਨਹੀਂ ਬੱਚੂ, ਉਹਦੇ ਪਿਓ ਨੇ ਮੇਰੇ ਪਿਓ ਨੂੰ ਕਤਲ ਕੀਤਾ ਸੀ, ਉਦੋਂ ਤੇ ਤੇਰੇ ਪਿਓ ਨੇ ਮੇਰੇ ਪਿਓ ਦੇ ਕਤਲ ਦਾ ਬਦਲਾ ਲੈ ਲਿਆ। ਅੱਜ ਮੈਂ ਆਪਣੇ ਪਿਓ ਦੇ ਕਾਤਲ ਦੇ ਪੁੱਤਰਾਂ ਨੂੰ ਆਹ ਬਦਲਾ ਲਵਾਂਗਾ। ਇਸ ਕੇ ਯੋਜਵਾਨਾ ਅੱਜ ਪਤਾ ਲੱਗਾ ਬਈ, ਗੈਰਤਾਂ ਵਾਲਿਆਂ ਦੇ ਪੁੱਤਰ ਵੀ ਗੈਰਤਮੰਦ ਹੀ ਹੁੰਦੇ ਨੇ। ਅੱਛਾ ਅੱਛਾ ਹੀ ਰਹਿਮਤਾ, ਤੇਰੇ ਦੀ ਮਾਂ ਨੇ ਵੀ ਤੇ ਸ਼ੇਰੇ ਨਾਲ ਬੜੀ ਜਾਤੀ ਕੀਤੀ ਹੋਈ ਹੈ, ਕਾਤਲ ਦੇ ਪੁੱਤਰਾਂ ਨੂੰ ਲੈ ਕੇ ਚਲੀ ਗਈ ਸੀ ਤੇ ਆਪਣੇ ਪੁੱਤਰ ਨੂੰ ਇੱਥੇ ਛੱਡ ਗਈ। ਉਹ ਲੋਕੀ ਜਿਹਨੂੰ ਮੇਰੀ ਮਾਂ ਕਹਿੰਦੇ ਨੇ, ਰੱਬ ਦੀ ਸਮਾਂ ਜੋ ਵੀ ਸਾਹਮਣੇ ਆ ਗਈ ਤੇ ਮੈਂ ਉਹਨੂੰ ਵੀ ਇੱਕ ਬਾਗਣ ਕੇ ਮਾਰਾਂਗਾ। ਮੈਨੂੰ ਇਹ ਸਮਝ ਨਹੀਂ ਆਈ ਅੱਬਾ ਜੀ, ਤੁਸੀਂ ਸ਼ੇਰੇ ਨੂੰ ਕਿਵੇਂ ਕੁਝ ਜਾਣ ਦਿੱਤਾ? ਕਹਿੰਦੀ ਨਾ ਕਹਿੰਦੀ ਨਾ, ਸਮਝਾ ਓਏ ਆਪਣੇ ਇਸ ਨਾ ਸਮਝ ਪੁੱਤਰ ਨੂੰ, ਅੱਜ ਤੇ ਅਸਾਂ ਉਹਨੂੰ ਕਾਨੂੰਨ ਦੀ ਮਾਰ ਮਾਰੀ ਏ। ਬੱਚੋ, ਅਸੀਂ ਤੈਨੂੰ ਅੱਜ ਤੱਕ ਇਹ ਨਹੀਂ ਸੀ ਦੱਸਿਆ ਕਿ ਇਹ ਵੀ ਸਾਡੇ ਦੁਸ਼ਮਣ ਦਾ ਪੁੱਤਰ ਹੈ ਤੇ ਇਹਨੂੰ ਅਸੀਂ ਜਵਾਨ ਹੀ ਐਸਲੇ ਕੀਤਾ ਹੈ। ਅੱਜ ਸਾਡੇ ਦੋਵੇਂ ਦੁਸ਼ਮਣ ਆਪਸ ਚ ਟਕਰਾਣਗੇ, ਅੱਜ ਕੋਈ ਕਤਲ ਹੋਵੇਗਾ ਤੇ ਕੱਲ ਕੋਈ ਫਾਂਸੀ ਚੜੇਗਾ। ਕਿਉਂ ਰਹਿੰਦਾ? ਇਹਨੂੰ ਤੇ ਕਹਿੰਦੇ ਨੇ ਕਾਨੂੰਨ ਦੀ ਮਾਰ, ਜਿਹੜੀ ਅਸਾਂ ਅੱਜ ਮਾਰੀ। ਤੇਰੇ ਸੱਚੇ ਜਾਵਣ ਕਰੀਬ ਕੀਤੀ ਹੈ, ਨੁਕਰਾਣੀ ਬਣ ਕੇ ਮਾਲਕਾਂ ਦੀ ਇਮਾਰਤ ਦਾ ਇੰਨਾ ਕੁ ਖਿਆਲ ਕੀਤਾ ਹੈ। ਅੱਜ ਮਾਲਕਾਂ ਦਾ ਦਿਲ ਕਰਦਾ ਹੈ ਮੈਂ ਤੇਰੀ ਨੁਕਰਾਣੀ ਬਣ ਜਾਵਾਂ। ਜਿੱਦੇ ਲਈ ਨੁਕਰਾਣੀ ਮਾਂ ਵਰਗੀ ਠੰਡੀ ਛਾਂ ਬਣੀ ਸੀ ਚੌਧਰਾਣੀ, ਉਹਦੇ ਵੱਲ ਰੱਜ ਕੇ ਦੇਖਦੀ ਹੈ। ਇੱਧਰ ਆ ਗਏ ਮੇਰੇ ਅੱਖਾਂ ਦੇ ਟੁੱਟੇ ਹੋਏ ਤਾਰਿਆ, ਜੇ ਤੂੰ ਤੇ ਉਦੋਂ ਵੀ ਮੈਨੂੰ ਤਾਂ ਪੁੱਤਰ ਬਣ ਕੇ ਮਾਰਦਾ ਸੀ ਜਦੋਂ ਮੈਂ ਤੈਨੂੰ ਕਿਸੇ ਹੋਰ ਦਾ ਪੁੱਤਰ ਸਮਝ ਕੇ ਗੱਲ ਨਾਲ ਲਾਇਆ ਸੀ। ਉਦੋਂ ਤੂੰ ਇਸ ਲਈ ਮੈਨੂੰ ਆਪਣੇ ਸੀਨੇ ਨਾਲ ਲਾਇਆ ਸੀ ਮਾਂ, ਤੇ ਮੈਂ ਤੇਰੇ ਪੁੱਤਰ ਦੀ ਕੰਢ ਨੰਗੀ ਨਹੀਂ ਸੀ ਰਹਿਣ ਦਿੱਤੀ, ਤੇ ਅੱਜ ਮੈਂ ਇਸ ਲਈ ਤੇਰੇ ਸੀਨੇ ਨਾਲ ਨਹੀਂ ਲੱਗਾਂਗਾ ਮਾਂ। ਮੈਂ ਤੇਰੇ ਕੋਲ ਖਲੋ ਗਿਆ ਮਾਂ, ਕੱਲੇ ਪੁੱਤਰ ਦੀ ਮਾਂ ਰਹਿ ਗਈ। ਮੇਰੇ ਲਈ ਹੁੰਦੀ ਸੀ ਅੱਜ ਤੂੰ ਉਹਦੇ ਲਈ ਆਉਣਾ ਸ਼ੁਰੂ ਕਰੇਗੀ। ਮੈਂ ਤੇਰੇ ਸਿੰਘਾਂ ਨਾਲ ਉਦੋਂ ਲੱਗਾਂਗਾ ਮਾਂ ਜਦੋਂ ਤੇਰੇ ਪੁੱਤਰ ਦੀ ਚੋਰੀ ਕਰੇ। ਸਾਡਾ ਮਾਲਕ ਕਿੱਥੋਂ ਹੈ? ਘਰੋਂ ਨਾ ਮਾਈ ਮਾਂ, ਉਹਦਾ ਘਰ ਕਿੱਥੇ ਵਿੱਚ? ਚਲੋ ਮੇਰੇ ਅੱਗੇ ਲੱਗੋ। ਕਿਸ ਨੇ ਮੈਂ ਇੱਕ ਬਾਂਹ ਬੰਨ ਕੇ ਮਾਰਾਂ ਮਾਂ? ਮਾਂ ਦੁਸ਼ਮਣਾਂ ਦੇ ਪਿੰਡ ਮੇਰੇ ਭਰਾ ਦਾ ਨਾਂ ਉਸ ਵੇਲੇ ਮਾਂ ਦੀ ਪਛਾਣ ਤੇ ਸਬਰੇ ਨਾ ਕਰਾ ਸਕਾਂ ਤੈਨੂੰ, ਉਹ ਇੱਕ ਤੇ ਦਿਖਾ ਦਵਾਂ ਜਿਹਦੇ ਵਿੱਚੋਂ ਗੋਲੀ ਆਰ ਪਾਰ ਕਰਨੀ, ਗੋਲੀ ਮਾਰਵੇ। ਬੁੱਢੀ ਹੈ ਤੂੰ, ਕਿਧਰੇ ਮੇਰੀ ਮਾਂ ਤਾਂ ਨਹੀਂ? ਗੱਲ ਮੈਨੂੰ ਬੁੱਢਾ ਮੇਰੀ ਇੱਕ ਵਿੱਚੋਂ ਦੁੱਲੇਗਾ, ਐਸ ਇੱਕ ਦਾ ਖੂਨ ਜਦੋਂ ਤੂੰ ਪੀਂਦਾ ਸੀ ਉਹਦਾ ਰੰਗ ਐਸ ਕਿੰਨੀ ਵਰਗਾ ਹੁੰਦਾ ਸੀ, ਅੱਜ ਡੋਲੇਗਾ ਤੇ ਤੈਨੂੰ ਤੇਰੇ ਗੁੱਸੇ ਵਰਗਾ ਦਿੱਸੇਗਾ ਤੇ ਮੇਰੇ ਸੋਹਣਿਆ। ਜੇ ਤਰਸੀ ਦਿੱਤਾ ਤੇ ਫਿਰ ਮੈਂ ਦਿਲ ਨਹੀਂ ਛੱਡਾਂਗਾ। ਮੈਂ ਪੁੱਛਣਾ ਤੂੰ ਮੇਰਾ ਹੱਕ ਮੇਰੇ ਪਿਓ ਦੇ ਕਾਤਲ ਦੇ ਬੱਚਿਆਂ ਨੂੰ ਕਿਉਂ ਦਿੱਤਾ? ਇੰਨਾ ਕੁ ਜਵਾਬ ਮੈਨੂੰ ਵੀ ਦੇ ਲੈਂਦੇ ਨੀ ਕਰੀਂ ਦਿੱਤੀ ਹੈ ਨਾ ਵੀ ਚੌਧਰਾਣੀਏ ਨਾ ਭਾਈਆ, ਅੱਜ ਦੁਨੀਆਂ ਦਾ ਕੋਈ ਬੰਦਾ ਨਾ ਬੋਲੇ ਜੇ ਮੈਂ ਇਸ ਕਰਮਾਂ ਵਾਲੇ ਨੂੰ ਹੱਥੀ ਨਹੀਂ ਖੜਾਇਆ ਤੇ ਫਿਰ ਇਹਨੂੰ ਮਾਂ ਦੀ ਜ਼ਿੰਦਗੀ ਨਾਲ ਕਿਉਂ ਨਾ ਖੇਡਣਾ? ਖੇਡ ਦੀ ਮਾਂ ਸੱਚੀ ਨਹੀਂ ਨਹੀਂ ਕਰੀਂ ਦਿੱਤੀ ਹੈ, ਤੂੰ ਮੇਰੇ ਪੁੱਤਰ ਪਿੱਛੇ ਇਹਨੂੰ ਛੱਡਿਆ ਸੀ
میں تیرے پیچھے دنیا چھڑ سکتی ہوں مینو مار دے میں تیری گنہگار بنا جنہ دا تو دشمن بن کے آیا میں انہوں کی ماں وا تین مارنا پہ گا خون کے لگاتا ہے تیرے پیو نے کاتلا نے ہاتھوں سے آئے پیو کا سائی وڈیا کیا چلے آپ کر کے یہاں کا بچہ نہ پال دی مار دیتی مار دیتی یقین نہیں ہوتے آپ سجنا تو پوچھ رہے سارے نویا دشمنا بشک مان مار لیں پر ایک نمک نال نہ پرانی نہ ماں نہ مرن گئی ہے جی جھوٹ کے سائی کا نکاح کرنے منہ موڑے ہی شیریا دشمنا کے سر سے پراہ رکھ کے پوچھ لے تیرے پیو کے قاتل کون سن تیرے پیو کا قتل کون ہوا سی جی مینو بھی نہیں مارے شیریا تو پھر یہ گل ضرور سنتا جا تیرے پیو کا قاتل ڈارا سی انہوں کہن دین نے قتل کروایا سی اپنے پیو کا رتبا بھی پوچھنا اج تک نوکر کے مالکا تو قربان ہوتے آئے میں تیرا پیو کتا کا وڈا نوکر سی جدو تو مالک قربان ہو گیا سی میں پوچھی سی گیا ضرور پوچھ میں پوچھنا میرا پرا کتنے گئے تمہیں اپنے پیو کا نام دس رہی ہوں منڈیا جدھر بڑے کھیتے ماریا جائی میں اپنی ماں کو پوچھ رہی تیرے پیو نو گدڑ واگ ماریا تھی میرے پیو نو رات کے اندھیرے بھی چوکھے نال ماریا سی اج میں تانو چٹے دن للکار کے مارنا میں دسیا گا شیر کون سی گدڑ کون نے کسی بلیکے گرا رہی ہوئے تیرے ورگے جوانوں تو میں گل کٹ کے مار دینا میرا اج تک تو کسی جوان جسا میں ہاتھ ہی نہیں پائے ہونے اور میرا تو دوجا باہر ہی کبھی کسی نے نہیں چلیا اور جنہوں نے مجھ پر گل کی ہے انہوں نے اپنے شریر سے تیرے پیو نو قتل کیا سی میرا نام یاد کر اور میں تینوں بچاں گا اور میں اکھ تک پا کے تھاری دلا گا اور تو فکر نہ کر رہے میں تاڈا سارا کا چال آ دیاں گا اور تو اپنے دوجے برا نو بھی باز مار لے کل کوئی آئے نہ کبھی اچھی تین کلے ماریا سی پھر میں آ گیا سی میرے جیوں میرے برا وغیرہ جن قدم بدے میں وہ انہیں کتنے کر دیا اور جب دونوں کتنے ہو ہی گئے ہو تو میں آخ چکھ پا کے تھا چلاوا تھی کلو جا لانا تو ویس کرو تیرا چھوٹا ویر پیو کے قاتلوں کو پتلا کیوں لینا اور نہ پائیا نہ میرے پیو کے قاتلوں کو تو نہ بدی وہ چلیا میں ماں نو کی منہ کھاواں گا میں تیرا بڑا برا ہوں میرا حق ہے میرا حق نہ قومی ہاں انہیں کئی تک تمہیں دونوں تاٹے پیو کو پہنچا داں گا پھر میں اپنے پیو کی قبر کی سہ کھانا بڈیا ادو تک میں اپنے ویر نو گل مل نہیں لاوا گا جب تک تے گاٹے نہیں لا دیا گا Oh!
انہوں نے قانون کی مار نہیں کھانی فکر نہ کر پائیا یہ اتوں جیوتے نہیں جان گے